Thank you very much, Professor Tanjeet and Professor Gurmukh. I am thankful to Punjab University Patiala and the Center for Diaspora Studies for giving me this opportunity to share some of my thoughts on popular Sufi shrines in Punjab. As I was sharing with Professor Gurmukh, this work started with an accident. मतलब मैं मेरी ਜਿਹੜੀ ਸਕਾਲਰਸ਼ਿਪ ਹੈ ਉਹ ਸੂਫੀ ਸ਼ਰਾਈਨਸ ਦੇ ਉੱਤੇ ਨਹੀਂ ਸੀਗੀ ਜਦੋਂ ਮੈਂ ਪਹਿਲੀ ਵਾਰੀ ਪੜ੍ਹਾਉਣਾ ਸ਼ੁਰੂ ਕੀਤਾ and it just happened that I landed at a Sufi shrine on the request of some students ਤੇ ਉਹਨਾਂ ਦੀ ਰਿਕੁਐਸਟ ਤੋਂ ਬਾਅਦ ਜਦੋਂ ਮੈਂ ਇੱਕ ਛੋਟੀ ਜੀ ਸ਼ਰਾਈਨ ਸਪੇਸ 5 ਪੀਰ ਨਾਂ ਦੀ ਅਬੋਹਰ ਦੇ ਵਿੱਚ ਹੈ ਉੱਥੇ ਪਹੁੰਚਦਾ ਤਾਂ ਫਿਰ ਮੇਰੀ ਰੁਚੀ ਜਿਹੜੀ ਹੈ ਉਹ ਇਸ ਪੱਖ ਇੰਨੀ ਬਣ ਜਾਂਦੀ ਹੈ ਤੇ ਕਿ ਬਾਅਦ 'ਚ ਇੱਕ ਕਿਤਾਬ ਦਾ ਰੂਪ ਲੈ ਲੈਂਦੀ ਹੈ So this has been a long journey. ਇਹ ਕੰਮ ਮੈਂ ਪਿਛਲੇ ਲਗਭਗ ਹਿਸਾਬ ਲਾ ਲਓ ਤੁਸੀਂ 2005 ਤੋਂ ਕਰਦਾ ਆਇਆ ਤੇ ਐਂਡ ਤੇ ਮਤਲਬ ਇਹਨੂੰ ਡਾਇਵਰਸਿਫਾਈ ਕੀਤਾ ਹੈ ਹੁਣ ਮੈਨੂੰ ਇਹ ਲੱਗਦਾ ਕਿ ਸਾਨੂੰ ਨਾ ਸਿਰਫ ਇੱਕ ਤਾਂ ਹੈਗੀ ਹੈ ਰਿਲੀਜੀਅਸ ਸਟੱਡੀ ਜਿਹਨੂੰ ਅਸੀਂ ਕਹਿੰਦੇ ਹਾਂ ਕਿ when you look at dimensions of looking at sacred traditions ਜਿਨ੍ਹਾਂ ਨੂੰ ਅਸੀਂ ਕਹਿ ਲਈਏ sacred text ਤੋਂ ਦੇਖਦੇ ਹਾਂ ਕਿ ਸਾਡੇ ਕੋਲ a set of texts ਨੇ ਯਾਨੀ ਧਰਮ ਗ੍ਰੰਥ ਨੇ ਤੇ ਧਰਮ ਗ੍ਰੰਥਾਂ ਤੋਂ ਤੇ ਉਹਨਾਂ ਦੀ ਰਿਵਾਇਤਾਂ ਤੋਂ ਅਸੀਂ we try to make an understanding of what a sacred tradition is ਮੈਂ ਉਹ ਕੰਮ ਨਹੀਂ ਕਰਦਾ ਮਤਲਬ ਮੇਰਾ ਇਹ ਕੰਮ ਹੈ ਕਿ ਮੈਂ ਦੇਖਾਂ ਕਿ ਇੱਕ ਧਾਰਮਿਕ ਪੁਸਤਕਾਂ ਤੇ ਧਰਮ ਦੀ ਜਿਹੜੀ ਇੱਕ ਸੀਮਿਤ ਦਾਇਰਾ ਅਸੀਂ ਲੈ ਕੇ ਚੱਲਦੇ ਹਾਂ ਉਹ ਤੋਂ ਪਰੇ ਹਾਊ ਡੂ ਯੂ ਅੰਡਰਸਟੈਂਡ ਪ੍ਰੈਕਟਿਸ ਮਤਲਬ ਅਸੀਂ ਬਹੁਤ ਸਾਰੇ ਵੱਖਰੇ ਵੱਖਰੇ ਧਰਮਾਂ ਪਰਿਵਾਰਾਂ 'ਚ ਜੰਮੇ ਹੁੰਦੇ ਪਰ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਸਾਡੀ ਜਿਹੜੀ ਧਾਰਮਿਕ ਸਮਝ ਹੈ ਜਾਂ ਧਾਰਮਿਕ ਰੁਚੀ ਹੈ ਉਹ ਸਿਰਫ ਜਿਹੜੇ ਧਰਮ ਦੇ ਵਿੱਚ ਅਸੀਂ ਪੈਦਾ ਹੋਏ ਹਾਂ ਉਸ ਤੱਕ ਸੀਮਿਤ ਹੋਵੇ ਇਹ ਹਿਸਟੋਰੀਕਲੀ ਵੀ ਸਾਡੇ ਹਿਊਮਨ ਸਿਵਲਾਈਜੇਸ਼ਨਸ ਦਾ ਇਹੀ ਐਕਸਪ੍ਰੈਸ਼ਨ ਰਿਹਾ ਹੈ ਕਿ ਇਰਰਿਸਪੈਕਟਿਵ ਆਫ ਦ ਫੈਕਟ ਕਿ ਅਸੀਂ ਇੱਕ ਪਰਿਵਾਰ 'ਚ ਜੰਮੇ ਹਾਂ ਪਰ ਸਾਡੀ ਰਿਲੀਜੀਅਸ ਐਫੀਲੀਏਸ਼ਨ ਫਿਰ ਵੀ ਮਲਟੀਪਲ ਹੁੰਦੀਆਂ ਨੇ ਇਨਫੈਕਟ ਕੋਲੋਨੀਅਲ ਇਰਾ ਦੇ ਵਿੱਚ ਤਾਂ ਜਦੋਂ ਪਹਿਲੀ ਵਾਰੀ ਸੈਂਸਸ ਵਗੈਰਾ ਕੀਤੇ ਗਏ ਵੀ ਕੇਮ ਅਕ੍ਰੋਸ ਸਮ ਸਟ੍ਰੇਂਜ ਕੈਟੇਗਰੀਜ਼ ਆਫ ਇੰਡੀਵਿਜੂਅਲਸ ਜਿਹੜੇ ਕਿ ਆਪਣੇ ਆਪ ਨੂੰ ਨਾ ਹਿੰਦੂ ਨਾ ਮੁਸਲਮਾਨ ਨਾ ਸਿੱਖ ਨਾ ਈਸਾਈ ਨਾ ਬੌਧ ਕਹ ਰਹੇ ਸੀ ਬਲਕਿ ਆਪਣੇ ਆਪ ਨੂੰ ਸਖੀ ਸਰਵਰੀਏ ਕਹਿੰਦੇ ਸੀਗੇ ਹੁਣ ਇਹ ਸਖੀ ਸਰਵਰੀਏ ਬੇਸਿਕਲੀ ਸਖੀ ਸਰਵਰੀ ਲਾਲਾ ਵਾਲਾ ਪੀਰ ਜਿਹੜਾ ਕਿ ਡੇਰਾ ਗਾਜ਼ੀ ਖਾਨ ਦੇ ਵਿੱਚ ਇੱਕ ਵੱਡੀ ਸ਼ਰਾਈਨ ਉਹਨਾਂ ਦੀ ਇੱਕ ਵੱਡਾ ਡੇਰਾ ਉਹਨਾਂ ਦਾ ਸੀਗਾ ਉਹਦੇ ਯਾਨੀ ਫਾਲੋਅਰਸ ਸੀਗੇ ਤਾਂ ਇਹ ਚੀਜ਼ ਤੇਜ਼ੀ ਨਾਲ ਬਦਲਦੀ ਹੈ ਤੁਸੀਂ ਵੇਖਦੇ ਆ ਜਦੋਂ ਪਹਿਲੇ 20ਵੀਂ ਸ਼ਤਾਬਦੀ ਦੇ ਪਹਿਲੇ ਸੈਂਸਸ ਤੋਂ ਬਾਅਦ ਤੇ ਰੈਪਿਡਲੀ ਜਿਹੜਾ ਮਾਹੌਲ ਬਦਲ ਰਿਹਾ ਹੈ 1920 ਦੇ ਵਿੱਚ ਤੁਸੀਂ ਦੌਰਾਨ ਉਹ ਸਾਰੀਆਂ ਬਹਿਸਾਂ ਨੂੰ ਅੰਡਰਮਾਈਨ ਕਰਦਿਆਂ ਹੋਇਆ ਇਹ ਸਾਡੇ ਸਾਹਮਣੇ ਮਤਲਬ ਇੱਕ ਸਿਨਾਰੀਓ ਕ੍ਰੀਏਟ ਕਰਦਾ ਜਿਵੇਂ ਕਿ ਰਿਲੀਜੀਅਸ ਆਈਡੈਂਟੀਟੀ ਜਿਹੜੀ ਹੈ ਮੋਨੋਲਿਥ ਹੁੰਦੀਆਂ ਨੇ ਨਾਓ ਇਹ ਡਾਇਮੈਂਸ਼ਨ ਜਿਹੜੀ ਹੈ ਮੈਂ ਇਹਨੂੰ ਐਕਸਪਲੋਰ ਕਰਦਿਆਂ ਕੁਝ ਗੱਲਬਾਤ ਕਰਾਂਗਾ ਕੁਝ ਸ਼ੇਅਰ ਕਰਾਂਗਾ ਪਰ ਜਿਵੇਂ ਕਿ ਮੈਂ ਕਿਹਾ ਕਿ ਮੇਰਾ ਫੋਕਸ ਸ਼ਰਾਈਨਸ ਦੇ ਉੱਤੇ ਹੈ ਤੇ ਸੂਫੀ ਟ੍ਰੈਡੀਸ਼ਨਸ ਦੇ ਵਿੱਚ ਕੁਝ ਕੰਟੈਕਸਟ ਜਿਹੜੇ ਨੇ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਉਹ ਕੋਰ ਵੈਲਿਊਜ਼ ਨੇ ਉਹ ਕੋਰ ਪ੍ਰਿੰਸੀਪਲਸ ਨੇ ਪਰ ਇਹ ਕੋਰ ਪ੍ਰਿੰਸੀਪਲ ਜਿਹੜੇ ਨੇ ਉਹ ਥਿਓਲੋਜੀਕਲ ਨੇ ਮੈਂ ਇਹ ਗੱਲ ਮੰਨਦਾ ਨਾ ਤੇ ਉਹ ਅਸੈਂਸ਼ੀਅਲ ਨੇ ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਅਸੈਂਸ਼ੀਅਲ ਨਹੀਂ ਨੇ ਉਹ ਅਸੈਂਸ਼ੀਅਲ ਕੰਪੋਨੈਂਟ ਨੇ ਸੂਫੀਜ਼ਮ ਦਾ ਜਿਹਦੇ ਵਿੱਚ ਤੁਸੀਂ ਸਮਾਂ ਕਵਾਲੀ ਤਬਰੁਕ ਜਿਵੇਂ ਜੋ ਐਸੋਸੀਏਸ਼ਨ ਜਿਹੜੇ ਨੇ ਪੀਰ ਮੁਰੀਦ ਦੇ ਐਸੋਸੀਏਸ਼ਨਸ ਉਹਨਾਂ ਨੂੰ ਡਿਪਿਕਟ ਕਰਦਾ ਹੈ ਪਰ ਉਸ ਤੋਂ ਵੀ ਵੱਡਾ ਦੁਨੀਆ ਸੰਸਾਰ ਵਰਲਡ ਵਿਊ ਜਿਹੜਾ ਹੈ ਸੂਫੀ ਸੇਂਟ ਜਾਂ ਸੂਫੀਜ਼ਮ ਦਾ ਉਹ ਪ੍ਰੈਕਟਿਸ ਦਾ ਵੀ ਹੈ ਜਿਹਦੇ ਵਿੱਚ ਪੀਰ ਮੁਸਲਮਾਨ ਹੋ ਸਕਦਾ ਹੈ ਪਰ ਮੁਰੀਦ ਜ਼ਰੂਰੀ ਨਹੀਂ ਹੈ ਕਿ ਉਹ ਮੁਸਲਮਾਨ ਹੋਵੇ ਤੇ ਇਹਨਾਂ ਡਾਇਵਰਸਿਟੀਫਾਈਡ ਜਿਹੜੀ ਟ੍ਰੈਡੀਸ਼ਨਸ ਜਿਹੜੇ ਵਿੱਚ ਮੁਰੀਦ ਸਿੱਖ ਵੀ ਹੋ ਸਕਦਾ ਹੈ ਮੁਸਲਮਾਨ ਵੀ ਹੋ ਸਕਦਾ ਹੈ ਹਿੰਦੂ ਵੀ ਹੋ ਸਕਦਾ ਹੈ ਇਨਫੈਕਟ ਕ੍ਰਿਸਚਨ ਵੀ ਹੋ ਸਕਦਾ ਹੈ ਕਿਉਂਕਿ ਮੇਰੇ ਕੋਲ ਇਸ ਤਰ੍ਹਾਂ ਦੀ ਕੇਸ ਸਟੱਡੀਜ਼ ਨੇ ਜਿਹਦੇ ਵਿੱਚ ਕ੍ਰਿਸਚਨ ਵੀ ਉਹ ਸੂਫੀ ਸੇਂਟ ਸ਼ਰਾਈਨ ਦਾ ਮੁਰੀਦ ਹੈ ਇਸ ਤਰ੍ਹਾਂ ਦੇ ਮੈਨੂੰ ਕੇਸ ਸਟੱਡੀਜ਼ ਵੀ ਮਿਲੇ ਤੇ ਇਹ ਇੱਕ ਇੰਪੋਰਟੈਂਟ ਫੋਕਸ ਹੈ ਮੇਰੀ ਸਟੱਡੀ ਦਾ ਮੇਰੇ ਅੰਡਰਸਟੈਂਡਿੰਗ ਦਾ ਤੇ ਇਸ ਕਰਕੇ ਰੁਖ ਜਿਹੜਾ ਹੈ ਮੇਰਾ ਉਹ ਸੂਫੀ ਸੇਂਟ ਸ਼ਰਾਈਨ ਦੇ ਵੱਲ ਹੀ ਰਹੇਗਾ ਤੇ ਇੱਕ ਇੰਪੋਰਟੈਂਟ ਡਾਇਮੈਂਸ਼ਨ ਇਸ ਕਰਕੇ ਵੀ ਹੈ ਕਿਉਂਕਿ ਅਸੀਂ
ਮੰਨ ਲੈਂਦੇ ਆ। ਇਨਫੈਕਟ ਤੁਸੀਂ ਵੇਖੋਗੇ ਕਿ ਉਹ ਕਦੇ ਕਦੇ ਇਸ ਤਰ੍ਹਾਂ ਦੀ ਡਾਇਮੈਂਸ਼ਨ ਵੀ ਸਾਡੇ ਸਾਹਮਣੇ ਰੱਖੀ ਜਾਂਦੀ ਹੈ ਕਿ ਧਰਮ ਦੇ ਝਗੜੇ ਬੇਸਿਕਲੀ ਸੇਕ੍ਰੇਟ ਸਪੇਸਿਸ ਦੇ ਝਗੜੇ ਨੇ, ਹਨਾ, ਬਿਕਾਜ਼ ਦੇयर ਇਜ਼ ਅ ਵੈਰੀ ਬਿਗ ਸਕਾਲਰਸ਼ਿਪ ਇਨ ਵਰਲਡ ਹਿਸਟਰੀ ਕੰਟੈਕਸਟ, ਜਿਹਦੇ ਵਿੱਚ ਅਸੀਂ ਦੇਖਦੇ ਹਾਂ ਤੁਸੀਂ ਇਜ਼ਰਾਈਲ ਦਾ ਐਗਜ਼ਾਮਪਲ ਲੈ ਲਓ, ਯਰੂਸ਼ਲਮ ਦੀ ਜਿਹੜੀ ਇੰਪੋਰਟੈਂਟ ਸ਼ਰਾਈਨ ਹੈ ਡੋਮ ਆਫ ਦ ਰੌਕ, ਉਹਦਾ ਐਗਜ਼ਾਮਪਲ ਲੈ ਲਓ, ਤਾਂ ਇਹ ਲੱਗਦਾ ਕਿ ਸਾਰੇ ਝਗੜੇ ਇੱਕ ਤਰਫ ਤੁਹਾਡੇ ਕੋਲ ਧਰਮ ਹੈ, ਧਰਮ ਸੰਸਕ੍ਰਿਤੀ ਹੈ, ਗ੍ਰੰਥ ਹੈ, ਹਨਾ, ਦੂਜੇ ਤਰਫ ਤੁਹਾਡੇ ਕੋਲ ਸੇਕ੍ਰੇਟ ਸਪੇਸ ਨੇ, ਉਹਦੇ ਉੱਤੇ ਝਗੜੇ ਨੇ। ਤੇ ਪ੍ਰੈਜ਼ੈਂਟ ਇਦਾਂ ਕੀਤਾ ਜਾਂਦਾ ਹੈ ਕਿ ਸੇਕ੍ਰੇਟ ਸਪੇਸਿਸ ਸ਼ਾਇਦ ਝਗੜੇ ਦਾ ਹੀ ਬੇਸਿਕ ਕਾਰਨ ਨੇ, ਹਨਾ। ਉਹ ਪੋਲੀਟੀਕਲ ਇਕੋਨੋਮੀ ਉਹਦੇ ਵਿੱਚ ਵਾੜ ਦਿੱਤੀ ਜਾਂਦੀ ਹੈ, ਕਹਿੰਦੇ ਜੀ ਦੁਕਾਨ ਬਣਾ ਦਿੱਤੀ ਜਾਂਦੀ ਹੈ, ਕਹਿ ਲਓ ਇਸ ਤਰ੍ਹਾਂ, ਤੇ ਇੱਕ ਲਿਮਿਟਿਡ ਦਾਇਰਾ ਧਾਰਮਿਕ ਸਪੇਸਿਸ ਦਾ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹੁਣ ਜਦੋਂ ਅਸੀਂ ਸੂਫੀ ਸੇਨ ਸ਼ਰਾਈਨ ਨੂੰ ਵੇਖਦੇ ਹਾਂ, ਇੱਕ ਇਹ ਡਾਇਮੈਂਸ਼ਨ ਡੈਫੀਨੇਟਲੀ ਹੈ ਜਿਹਨੂੰ ਅਸੀਂ ਪੋਲੀਟੀਕਲ ਇਕੋਨੋਮੀ ਕਹਿ ਦਿੰਦੇ ਹਾਂ। ਪਰ ਮੈਂ ਆਪਣੀ ਕਿਤਾਬ, ਆਪਣੀ ਸਕਾਲਰਸ਼ਿਪ ਦੇ ਵਿੱਚ ਇਹਨੂੰ ਜਾਣ ਬੁੱਝ ਕੇ ਇਹਨੂੰ ਪਰੇ ਰੱਖਿਆ, ਯਾਨੀ ਕਿ I kept it aside because I wanted to explore whether there are other dimensions to the functionality of Sufi saint shrines post-partition. because ਇਹ ਗੱਲ ਤਾਂ ਬੜੇ ਸੌਖੇ ਤੌਰ ਤੇ ਹਰੇਕ ਧਾਰਮਿਕ ਸਥਾਨ ਲਈ ਕਹੀ ਜਾ ਸਕਦੀ ਹੈ, ਮੰਦਿਰ ਵੀ, ਗੁਰਦੁਆਰੇ ਵੀ, ਹੈ ਨਾ, ਸਾਰੇ ਸੇਕ੍ਰੇਟ ਸਪੇਸ ਲਈ ਕਿਹਾ ਜਾ ਸਕਦਾ ਕਿ ਚੜਾਵਾ ਚੜਦਾ ਹੈ ਜੀ, ਚੜਾਵੇ ਦਾ ਹੀ ਖੇਲ ਹੈ। Now, I didn't want to look at that dimension. I thought that the fact that Sufi saint shrines continue to linger post-partition, there must be something else which might also be inspiring, directing, pushing, or looking out for memorial and other associations in the existence of these shrines. ਤੇ ਇਸੇ ਕਰਕੇ ਸ਼ਰਾਈਨ ਇੱਕ ਇੰਪੋਰਟੈਂਟ ਕੰਟੂਰ ਮੇਰੇ ਲਈ ਬਣਦਾ ਹੈ। ਸੂਫੀ ਸੇਨ ਸ਼ਰਾਈਨਸ ਦੀ ਕੈਟੇਗਰੀ ਇਸ ਡਿਬੇਟ ਦੇ ਵਿੱਚ ਐਕਚੁਅਲੀ ਇੱਕ ਹੋਰ ਪ੍ਰੋਬਲਮ ਹੈ। ਪ੍ਰੋਬਲਮ ਇਹ ਹੈ ਕਿ ਹਾਲੇ ਤੱਕ ਜਿੰਨਾ ਜ਼ਿਆਦਾ ਮੋਟਾ ਕੰਮ ਹੋਇਆ ਹੈ ਅੱਜ ਤੱਕ ਵੀ, ਇਹ ਕੰਮ ਯੂਜੂਅਲੀ ਜਦੋਂ ਤੁਸੀਂ ਸੂਫੀ ਸੇਨ ਸ਼ਰਾਈਨ ਦੀ ਗੱਲ ਕਰਦੇ ਹੋ ਮੇਜਰ ਸ਼ਰਾਈਨਸ ਤੇ ਹੋਇਆ, ਤੇ ਜਦੋਂ ਤੁਸੀਂ ਸੂਫੀਜ਼ਮ ਦੀ ਗੱਲ ਕਰੋ ਜੀ ਅਜਮੇਰ ਸ਼ਰੀਫ ਦੀ ਗੱਲ ਹੁੰਦੀ ਹੈ, ਨਿਜ਼ਾਮੁਦੀਨ ਔਲੀਆ ਦੀ ਗੱਲ ਹੁੰਦੀ ਹੈ, ਤੁਸੀਂ ਪਾਕਪਟਨ ਬਾਬਾ ਫਰੀਦ ਦੀ ਗੱਲ ਕਰ ਲੋਗੇ, ਹਨਾ, ਮਤਲਬ ਗੱਲ ਸੀਮਿਤ ਹੋ ਜਾਂਦੀ ਹੈ। ਤੁਸੀਂ ਮੇਜਰ ਸ਼ਰਾਈਨ ਦੀ ਗੱਲ ਕਰ ਲਓ, ਉੱਚ ਦੇ ਪੀਰ ਦੀ ਗੱਲ ਕਰ ਲਈ, ਹਨਾ, ਲਾਹੌਰ ਦੇ ਪੀਰਾਂ ਦੀ ਗੱਲ ਕਰ ਲਈ, ਉਹ ਤੋਂ ਅੱਗੇ ਗੱਲ ਤੁਰਦੀ ਨਹੀਂ ਹੈ। ਐ ਲੱਗਦਾ ਹੈ ਜਿਵੇਂ ਕਿ ਸੂਫੀਜ਼ਮ ਦਾ ਮਤਲਬ ਵੀ ਮੇਜਰ ਸ਼ਰਾਈਨਸ ਨੇ, ਜਦਕਿ ਫੈਕਟ ਇਹ ਹੈ ਤੁਹਾਡੇ ਕੋਲ ਪੰਜਾਬ ਦੇ ਵਿੱਚ, ਅੱਜ ਦੇ ਪੰਜਾਬ ਦੇ ਵਿੱਚ ਵੀ ਮੈਂ ਗੱਲ ਕਰ ਰਿਹਾ, ਪੋਸਟ ਪਾਰਟੀਸ਼ਨ ਇੰਡੀਅਨ ਪੰਜਾਬ ਦੀ ਗੱਲ ਕਰ ਰਿਹਾ, you have a plethora of shrines in rural areas, urban areas. Almost every locality has a Sufi saint shrine. ਉਹ ਵੱਡੀ ਸ਼ਰਾਈਨ ਨਹੀਂ ਹੋਗੀ ਤਾਂ ਕਵਰ ਹੀ ਹੋਏਗੀ, ਇਹ ਕਹਿ ਲਓ, ਹਨਾ, ਰੋਡ ਸਾਈਡ ਸ਼ਰਾਈਨ, ਹਨਾ, ਦਿੱਲੀ ਦੇ ਵਿੱਚ ਤੁਹਾਨੂੰ ਰੋਡ ਸਾਈਡ ਸ਼ਰਾਈਨ ਮਤਲਬ ਸੜਕਾਂ ਤੇ ਬਣੀਆਂ ਹੋਈਆਂ ਦਰਗਾਹਾਂ ਮਿਲ ਜਾਣਗੀਆਂ। None of them, and I say it with a lot of confidence after having worked on this in this field for a long period of time, most of them, yeah, obviously I can't put statistics here, but most of them are memorial shrines. ਯਾਦਗਾਰੀ ਸਮਾਰਕਾਂ ਨੇ, ਇਹਨਾਂ ਦਾ ਇੱਥੇ ਕੋਈ ਸੂਫੀ ਪੀਰ ਫਕੀਰ ਨਹੀਂ ਦਫਨਾਇਆ ਹੁੰਦਾ, most of these places। ਤੇ ਰਵਾਇਤ ਇਹ ਹੈ ਕਿ ਜਦੋਂ ਤੁਸੀਂ ਬੜੇ ਪੀਰ ਦੀ ਥਾਂ ਤੇ ਜਾਓ ਤੇ ਉੱਥੋਂ ਮੁੱਠੀ ਦੇ ਵਿੱਚ ਮਿੱਟੀ ਭਰ ਕੇ ਲੈ ਆਓ ਤੇ ਆਪਣੇ ਪਿੰਡ ਦੇ ਵਿੱਚ ਆ ਕੇ, ਆਪਣੇ ਦਰਗਾਹ ਲੋਕੈਲਿਟੀ ਤੇ ਜਾ ਕੇ ਉੱਥੋਂ ਦਫਨਾ ਦੇ, ਤੇ ਉੱਥੇ ਇੱਕ ਛੋਟੀ ਜਿਹੀ ਮੈਮੋਰੀਅਲ ਕਬਰ ਬਣਾ ਦਿਓ। ਤੇ therefore I call them memorial shrines। ਇਹ memorial shrines ਨੇ ਜਿਹੜੀ ਤੁਹਾਨੂੰ ਰੂਰਲ ਅਰਬਨ ਕੰਟੈਕਸਟ ਦੇ ਵਿੱਚ ਦਿਸਦੀਆਂ ਨੇ। ਤੇ now this was one of the things that I did, looking at popular shrines, ਕਿਉਂਕਿ ਵੱਡੀ ਸ਼ਰਾਈਨਸ ਦੇ ਦਾਇਰੇ ਦੇ ਵਿੱਚ ਜਿਹੜੀ ਸਕਾਲਰਸ਼ਿਪ ਪ੍ਰੋਡਿਊਸ ਹੋਈ ਸੀ, ਉਹਨਾਂ ਨੇ ਇਹ ਗੱਲ ਸਾਡੇ ਸਾਹਮਣੇ ਰੱਖੀ ਕਿ ਜਿਹੜੀ ਛੋਟੀਆਂ ਸ਼ਰਾਈਨਸ ਨੇ ਉਹ ਫੇਕ ਸ਼ਰਾਈਨਸ ਨੇ। ਉਹ ਮਤਲਬ ਜਿਹੜੇ ਸ਼ਬਦ ਯੂਜ਼ ਕੀਤੇ ਗਏ, ਤੁਸੀਂ ਬੰਗਾਲ ਦੇ ਕੰਟੈਕਸਟ ਦੇ ਵਿੱਚ ਦੇਖੋ ਤੇ ਅਸੀਮ ਰॉय ਕਹਿੰਦੇ ਨੇ ਕਿ ਇਹ ਤਾਂ ਫਿਕਟੀਸ਼ੀਅਸ ਸ਼ਰਾਈਨਸ ਨੇ, ਇਹ ਫੇਕ ਸ਼ਰਾਈਨ ਨੇ। ਇਸ ਕਰਕੇ ਫੇਕ ਫਿਕਟੀਸ਼ੀਅਸ ਜਦੋਂ ਉਹਨਾਂ ਨੂੰ ਕਹਿ ਦਿੱਤਾ, then it they remain outside of scholarship, ਹੈ ਨਾ, ਕੋਈ ਸਕਾਲਰ ਉਹਦੇ ਕੋਲ ਜਾਏਗਾ ਨਹੀਂ, ਤੇ ਵੈਸੇ ਗੱਪ ਹੈ ਨਾ, ਮਤਲਬ and therefore ਮੇਰਾ ਇਹ ਮਕਸਦ ਸੀਗਾ ਕਿ ਇਹਨਾਂ ਡੋਮੀਨੈਂਟ ਜਿਹੜੇ ਫਰੇਮਸ ਨੇ, ਯਾਨੀ ਡੋਮੀਨੈਂਟ ਜਿਹੜੀ ਸਮਝ ਨੇ, ਉਹਨਾਂ ਤੋਂ ਬਾਹਰ ਨਿਕਲ ਕੇ ਜਿਹੜੀ ਕੰਟੀਨਿਊਟੀਜ਼ ਪੋਸਟ ਪਾਰਟੀਸ਼ਨ ਦੇ ਵਿੱਚ ਸਾਨੂੰ ਪੰਜਾਬ ਦੇ ਵਿੱਚ ਦਿਸਦੀ ਹੈ, ਉਹਨੂੰ ਐਕਸਪਲੋਰ ਕਰਨ ਦੀ ਕੋਸ਼ਿਸ਼ ਕਰੀਏ। ਐਂਡ therefore ਜਿਵੇਂ ਪ੍ਰੋਫੈਸਰ ਗੁਰਮੁਖ ਕਹਿ ਰਹੇ ਸੀ ਕਿ why is it, my major question was, why is it that Sufi saint shrines continue to exist in post-partition Indian Punjab? Why is it that ਇਹ ਮੇਰੇ ਲਈ ਇੱਕ ਹਿਸਟੋਰੀਓਗ੍ਰਾਫਿਕਲ ਕੁਐਸਚਨ ਸੀਗਾ, ਇੱਕ ਫੰਡਾਮੈਂਟਲ ਪ੍ਰੋਬਲਮ ਸੀਗਾ। ਹੁਣ ਮੈਂ ਇਸ ਕਿ ਸੂਫੀ ਸੇਨ ਸ਼ਰਾਈਨਸ ਨੂੰ ਕਿਸੇ ਖਾਸ
एक होर धड़ा है मतलब स्कॉलरशिप का ਜਿਹੜਾ ਕਿ ਇਹ ਕਹਿੰਦਾ ਕਿ ਸੂਫੀ ਸੇਂਟ ਸ਼ਰਾਈਨਸ ਨੂੰ ਤੁਸੀਂ ਸੈਕੂਲਰ ਧੜੇ ਦੇ ਵਿੱਚ ਪਾ ਦਿਓ ਕਿਉਂਕਿ ਸਾਡੇ ਕੋਲ ਇੱਕ ਸੈਕੂਲਰ ਕਮਿਊਨਲ ਇੱਕ ਡਾਇਲੈਕਟਿਕ ਡਿਬੇਟ ਵੀ ਹੈਗੀ ਹੈ ਨਾ ਕਿ ਕਿਹਨੂੰ ਅਸੀਂ ਸੈਕੂਲਰ ਕਹਾਂਗੇ ਕਿਹਨੂੰ ਕਮਿਊਨਲ ਕਹਾਂਗੇ ਮੈਂ ਉਸ ਦਾਇਰੇ ਤੋਂ ਵੀ ਬਾਹਰ ਰਹਿਣਾ ਕਿਉਂਕਿ ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਕਿਸੇ ਸਪੇਸ ਨੂੰ ਸੈਕੂਲਰ ਜਾਂ ਕਮਿਊਨਲ ਦਾਇਰੇ ਦੇ ਵਿੱਚ ਰੱਖ ਕੇ ਉਹਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਪਹਿਲਾਂ ਅਸੀਂ ਸਕਾਲਰਸ਼ਿਪ ਦਾ ਗਲਾ ਘੋਟ ਦਿੰਦੇ ਹਾਂ ਕਿਉਂਕਿ ਸਾਡੇ ਕੋਲ ਇਹ ਪ੍ਰਾਇਰੀ ਅਜ਼ੰਪਸ਼ਨ ਪਹਿਲਾਂ ਹੀ ਅਸੀਂ ਬਣਾ ਕੇ ਬਹਿ ਜਾਂਦੇ ਹਾਂ ਕਿ ਵੀ ਹੈਵ ਅ ਪ੍ਰੀ ਕਨਸੀਵਡ ਨੋਸ਼ਨ ਆਫ ਸਮਥਿੰਗ ਬੀਇੰਗ ਸੈਕੂਲਰ ਔਰ ਸਮਥਿੰਗ ਬੀਇੰਗ ਕਮਿਊਨਲ ਮੇਰਾ ਇਹ ਮਕਸਦ ਸੀਗਾ ਕਿ ਸੂਫੀ ਸੇਂਟ ਸ਼ਰਾਈਨਸ ਨੂੰ ਤੁਸੀਂ ਉਹਨਾਂ ਦੇ ਜਿਹੜੇ ਲੋਕਲ ਕੰਟੈਕਸਟ ਨੇ ਉਹਨਾਂ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰੀਏ Now, when I say by local context, ਇਹ ਮੇਰਾ claim ਹੈ ਤੇ ਕਿ this irrespective of the fact that you may have grand theory about Sufism, the fact is that Sufi saint shrine practices, मैं बार-बार emphasize कर रहा shrine practices have a very local embeddedness, यानी कि ਤੁਸੀਂ ਜਿਹੜੇ ਇਲਾਕੇ ਦੇ ਜਾਓਗੇ ਉਸ ਇਲਾਕੇ ਦਾ ਫਲੇਵਰ ਉਸ ਇਲਾਕੇ ਦੀ ਕਹੋ ਕਿ ਖਾਸੀਅਤ ਤੁਹਾਨੂੰ ਉਹ ਸੂਫੀ ਸੇਂਟ ਸ਼ਰਾਈਨਸ ਦੇ ਕੰਟੈਕਸਟ ਤੇ ਉਹਨਾਂ ਦੀ ਐਗਜ਼ਿਸਟੈਂਸ ਦੇ ਵਿੱਚ ਦਿਖੇਗੀ ਉਹ ਰਿਚੁਅਲ ਦੇ ਤੌਰ ਤੇ ਹੋ ਸਕਦੀ ਹੈ ਉਹ ਕੌਣ ਲੋਕ ਵਿਜ਼ਿਟ ਕਰ ਰਹੇ ਉਹਨਾਂ ਦੇ ਤੌਰ ਤੇ ਹੋ ਸਕਦੀ ਹੈ ਉਹ ਐਸੋਸੀਏਸ਼ਨ ਦੇ ਤੌਰ ਤੇ ਹੋ ਸਕਦੀ ਹੈ ਉਹ ਕਦੇ-ਕਦੇ ਕੇਅਰਟੇਕਰ ਕੌਣ ਬਣਨਗੇ ਇਹਨੂੰ ਇਸ ਨੂੰ ਵੀ ਰਿਫਲੈਕਟ ਕਰਦੀ ਹੈ ਤੇ ਇਸ ਕਰਕੇ ਸਪੇਸ ਮੇਰੇ ਲਈ ਇੱਕ ਇੰਪੋਰਟੈਂਟ ਕੈਟੇਗਰੀ ਹੈ ਜਿਹਨੂੰ ਮੈਂ ਇੱਕ ਇੰਪੋਰਟੈਂਟ ਆਲਸੋ ਥਿਓਰੀਟੀਕਲ ਕੈਟੇਗਰੀ ਦੇ ਰੂਪ ਦੇ ਵਿੱਚ ਵੀ ਪਲੇਸ ਕਰਨ ਦੀ ਕੋਸ਼ਿਸ਼ ਕਰਦਾ ਤੇ ਇਸੇ ਕਰਕੇ when I talk about Doaba, I'm very conscious of the fact that Doaba is a specific space, is a different space, which is different from Majha, which is different from Malwa. Why I say that, and that's what I also will demonstrate it, because space does determine the broad contours of sacred practice, and its continuities post-partition, therefore, are also determined by these contours of space. ਜਿਵੇਂ ਕਿ ਜਲੰਧਰ ਦੁਆਬ ਦੀ ਗੱਲ ਕਰੀਏ ਜਿਹਦੇ ਵਿੱਚ ਅੱਜ ਦੀ ਗੱਲ ਸਿਚੁਏਟਡ ਹੈ ਦੁਆਬਾ ਤੇ ਉਹਦੇ ਵਿੱਚ ਮੈਂ ਜਸਟ ਬਿਫੋਰ ਦ ਪ੍ਰੈਜੈਂਟੇਸ਼ਨ ਮੈਂ ਕੁਝ ਕੈਲਕੂਲੇਸ਼ਨ ਕਰ ਰਿਹਾ ਸੀ 4 ਮੇਜਰ ਡਿਸਟ੍ਰਿਕਟਸ ਨੇ ਇਹਦੇ ਵਿੱਚ ਪੰਜਾਬ ਦੇ ਵਿੱਚ 23 ਡਿਸਟ੍ਰਿਕਟ ਦੇ 4 ਡਿਸਟ੍ਰਿਕਟ ਮਤਲਬ ਇੱਕ ਛੋਟਾ ਇਲਾਕਾ ਹੈ ਉਸ ਤਰ੍ਹਾਂ ਤੁਸੀਂ ਕੰਪੇਅਰ ਕਰੋ ਮਾਲਵਾ ਬਹੁਤ ਵੱਡਾ ਹੈ ਤੇ माझा छोटा एक डिस्ट्रिक्ट है एक रीजन है obviously माझा तो भी छोटा है दुआबा छोटा रीजन है ਤੇ 4 ਮੇਜਰ ਡਿਸਟ੍ਰਿਕਟਸ ਨੇ ਇਹਦੇ ਵਿੱਚ ਉਹਦੇ ਉਹਨਾਂ ਵਿੱਚੋਂ ਵੀ ਜਿਹੜੀ ਸਾਨੂੰ ਇਹਦੇ ਵਿੱਚ ਪੋਪੂਲੇਸ਼ਨ ਦਿਸਦੀ ਹੈ ਤੇ ਇੱਥੇ 21.99% ਆਫ ਓਵਰਆਲ ਸ਼ਡਿਊਲ ਕਾਸਟ ਪੋਪੂਲੇਸ਼ਨ ਪੰਜਾਬ ਦੀ ਇੱਥੇ ਰਹਿੰਦੀ ਹੈ ਓਵਰਆਲ ਮਤਲਬ ਜਿੰਨੀ ਸ਼ਡਿਊਲ ਕਾਸਟ ਪੋਪੂਲੇਸ਼ਨ ਪੰਜਾਬ ਦੀ ਹੈ ਉਹਦਾ 21.99 ਹੈ 22% ਲਗਭਗ ਸ਼ਡਿਊਲ ਕਾਸਟ ਪੋਪੂਲੇਸ਼ਨ ਇਹਨਾਂ 4 ਡਿਸਟ੍ਰਿਕਟਸ ਦੇ ਵਿੱਚ ਰਹਿੰਦੀ ਹੈ ਇਹਦੇ ਵਿੱਚ ਵੀ ਕਪੂਰਥਲਾ ਦੇ ਵਿੱਚ ਇਹਦੀ ਪਰਸੈਂਟੇਜ ਜਿਹੜੀ ਹੈ ਸ਼ਡਿਊਲ ਕਾਸਟ ਪੋਪੂਲੇਸ਼ਨ ਦੀ ਐਸ ਕੰਪੇਅਰ ਟੂ ਦ ਟੋਟਲ ਪੋਪੂਲੇਸ਼ਨ ਆਫ ਦ ਡਿਸਟ੍ਰਿਕਟ 33.94% ਹੈ ਯਾਨੀ 1/3 ਤੋਂ ਵੀ ਜ਼ਿਆਦਾ ਜਲੰਧਰ ਦੇ ਵਿੱਚ 38.95 ਹੈ ਯਾਨੀ ਕਿ ਅਪਰੋਕਸੀਮੇਟਲੀ ਕਲੋਜ਼ ਟੂ 39% ਹੁਸ਼ਿਆਰਪੁਰ ਦੇ ਵਿੱਚ 35.13 ਅਤੇ ਨਵਾਂ ਸ਼ਹਿਰ ਦੇ ਵਿੱਚ 42.5% population ਜਿਹੜੀ ਹੈ ਉਹ scheduled caste population ਹੈ and I'm emphasizing it because in the case of Doaba shrines this particular demographic contour will also define how shrines function, how shrines take space, take shape in the post-partition scenario. Now ਇਹ ਇੱਕ ਹੋਰ ਇੰਪੋਰਟੈਂਟ ਡਿਬੇਟ ਹੈ ਜਿਹੜੀ ਕਿ ਮੇਰੇ ਲਈ ਰੈਲੇਵੈਂਟ ਨਹੀਂ ਹੈ ਪਰ ਫਿਰ ਵੀ ਉਹਨੂੰ ਕਿਉਂਕਿ ਬ੍ਰੌਡ ਡਿਸਕਸ਼ਨ ਅਸੀਂ ਸ਼ਰਾਈਨ ਦੇ ਉੱਤੇ ਕਰ ਰਹੇ ਹਾਂ ਪੋਸਟ ਪਾਰਟੀਸ਼ਨ ਇੱਕ ਹੋਰ ਇੰਪੋਰਟੈਂਟ ਕੰਪੋਨੈਂਟ ਹੈ ਇਹਨਾਂ ਸੀਕ੍ਰੇਟ ਸ਼ਰਾਈਨਸ ਦਾ ਉਹ ਹੈ ਉਹਨਾਂ ਦਾ ਵਕਫ ਪ੍ਰਾਪਰਟੀ ਤੇ ਵਕਫ ਬੋਰਡ ਦੀ ਓਨਰਸ਼ਿਪ ਨਾਲ ਐਸੋਸੀਏਸ਼ਨ ਕਿਉਂਕਿ ਬਹੁਤ ਸਾਰੇ ਕੇਸਿਸ ਦੇ ਵਿੱਚ ਜਦੋਂ ਮੁਸਲਮਾਨ ਪਾਕਿਸਤਾਨ ਚਲੇ ਜਾਂਦੇ ਨੇ ਤੁਹਾਡੇ ਕੋਲ ਇੱਕ ਲਾਰਜ ਪਲੇਥੋਰਾ ਆਫ ਸੀਕ੍ਰੇਟ ਸਪੇਸਿਸ ਨੇ ਜਿਹੜੇ ਕਿ ਪਿੱਛੇ ਰਹਿ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਤੁਹਾਡੇ ਕੋਲ ਦਰਗਾਹਾਂ ਵੀ ਨੇ ਮਸਜਿਦਾਂ ਵੀ ਨੇ ਤੁਹਾਡੇ ਕੋਲ ਕਬਰਸਤਾਨ ਵੀ ਨੇ ਗ੍ਰੇਵਯਾਰਡਸ ਤੇ ਤੁਹਾਡੇ ਕੋਲ ਤਕੀਏ ਖਾਨਕਾ ਮਤਲਬ ਮੈਂ ਡਿਫਰੈਂਟ ਕੈਟੇਗਰੀਜ਼ ਨੇ ਜਿਨ੍ਹਾਂ ਦੀ ਤੁਸੀਂ ਮੁਸਲਿਮ ਵਕਫ ਸਪੇਸਿਸ ਦੀ ਗੱਲ ਕਰਦੇ ਆ ਤਾਂ ਉਹਨਾਂ ਦੇ ਰੈਫਰੈਂਸ ਇਹਦੇ ਵਿੱਚ ਆਉਂਦੇ ਨੇ ਮਦਰਸੇ ਵੀ ਨੇ ਇਹਨਾਂ ਦੇ ਵਿੱਚੋਂ ਮਦਰਸੇ ਵਰ ਇਮੀਡੀਏਟਲੀ ਰੀਯੂਜ਼ਡ
because a lot of so-called Muslim religious educational institutions ਉਹ ਜਾਂ ਤਾਂ ਸਿੰਘ ਸਭਾ ਸਕੂਲ ਬਣ ਗਏ ਜਾਂ ਆर्य समाज ਸਕੂਲ ਬਣ ਗਏ ਜਾਂ ਸਨਾਤਨ ਧਰਮ ਸਕੂਲ ਬਣ ਗਏ। Similar was true interestingly for also mosques। ਤੁਸੀਂ ਪੰਜਾਬ ਦੇ ਵਿੱਚ pre-partition mosques ਜਿਹੜੀਆਂ ਨੇ ਮੇਜਰ ਸਿਟੀਜ਼ ਦੇ ਵਿੱਚ ਹਨਾ ਤੁਸੀਂ ਦੇਖੋਗੇ ਬਹੁਤ ਸਾਰੀਆਂ ਇਸ ਤਰ੍ਹਾਂ ਦੀ ਮੌਸਕਸ ਜਿਹੜੀ ਕਿ ਪੰਜਾਬੀਆਂ ਦੇ ਨਾਨ ਮੁਸਲਿਮ ਮੁਹੱਲਿਆਂ ਦੇ ਵਿੱਚ ਐਗਜ਼ਿਸਟ ਕਰਦੀਆਂ ਨੇ ਅੱਜ। ਬਹੁਤ ਸਾਰੀ, ਮੈਂ ਅਬੋਹਰ ਸ਼ਹਿਰ ਦੀ ਗੱਲ ਕਰਦਿਆਂ ਵੀ ਗੱਲ ਕਹਿ ਸਕਦਾ, ਦੇ ਵਰ ਪੁੱਟ ਟੂ ਰੀਯੂਜ਼। ਕੁਛ ਗੁਰਦੁਆਰੇ ਬਣ ਗਏ ਉਹਨਾਂ ਤੇ, ਕਈਆਂ ਜਿਹੜੀਆਂ ਮੌਸਕ ਜਿਹੜੇ ਨੇ ਉਹ ਮੰਦਿਰ ਬਣ ਗਏ, ਤੇ ਕਈਆਂ ਦੀ ਮਨਾਰਾ ਗਣਾ ਕੇ ਉਹ ਘਰ ਬਣ ਗਏ ਹਨਾ, ਉਹਨਾਂ ਦੇ ਵਿੱਚ ਇੱਕ ਦੀਵਾਰ ਦੂਰ ਲਾ ਕੇ ਕਮਰੇ ਤਿੰਨ ਕਮਰੇ ਤਿਆਰ ਹੋ ਗਏ। ਤੇ ਮੌਸਕਸ ਵਰ ਰੀਯੂਜ਼ਡ ਫॉर ਆਲ ਕਾਈਂਡਸ ਆਫ ਰੀਜ਼ਨਸ ਹਨਾ, ਬਿਕੋਜ਼ ਉੱਥੇ ਪ੍ਰੇਅਰ ਕਰਨ ਵਾਲੇ ਕੋਈ ਬਚੇ ਨਹੀਂ, ਤੇ ਬਹੁਤ ਸਾਰੀ ਇਸ ਤਰ੍ਹਾਂ ਦੀ ਮੌਸਕ ਜਿਹੜੀਆਂ ਨੇ ਮਸਜਿਦਾਂ ਨੇ ਉਹ ਵਰ ਪੁੱਟ ਟੂ ਰੀਯੂਜ਼। ਇਹੀ ਕਹਾਣੀ ਸਾਨੂੰ ਗ੍ਰੇਵਯਾਰਡਸ ਦੀ ਮਿਲਦੀ ਹੈ, ਕਿਉਂਕਿ ਪੋਪੂਲੇਸ਼ਨ ਟ੍ਰਾਂਸਫਰ ਇੱਧਰ ਵਾਲੇ ਪਾਸੇ ਇੰਨਾ ਵੱਡਾ ਸੀਗਾ ਕਿ ਯੂ ਡਿਡਨਟ ਹੈਵ ਅਵੇਲੇਬਲ ਹਾਊਸਿੰਗ, ਐਂਡ ਹਾਊਸਿੰਗ ਦੇ ਸਪੇਸਿਸ ਨੂੰ ਲੱਭਣ ਲਈ ਉਹ ਨੇੜੇ ਤੇੜੇ ਜਿਹੜੇ ਸ਼ਹਿਰ ਦੇ ਇਲਾਕਿਆਂ ਦੇ ਵਿੱਚ ਇੱਥੇ ਲੈਂਡ ਅਵੇਲੇਬਲ ਉਹ ਯੂਜੂਅਲੀ ਕਬਰਸਤਾਨ ਹੋਇਆ ਕਰਦੇ ਸੀਗੇ, ਉਹਦੇ ਉੱਤੇ ਕਲੋਨੀਆਂ ਬਣ ਗਈਆਂ ਹਾਂ, ਤੇ ਲੀਗਲ ਇਲੀਗਲ ਦੋਵੇਂ ਤਰ੍ਹਾਂ ਦੀਆਂ ਕਲੋਨੀਆਂ ਬਣ ਗਈਆਂ। ਤਾਂ ਵਾਟ ਯੂ ਸੀ ਕਿ ਜਿਹੜੀ ਮੁਸਲਿਮ ਸਪੇਸਿਸ ਪੋਸਟ ਪਾਰਟੀਸ਼ਨ ਨੇ ਉਹਨਾਂ ਨੂੰ ਰੀਯੂਜ਼ ਕਰਦੇ ਆ, ਉਹਨਾਂ ਦੇ ਕਈ ਕਹਿ ਲਓ ਕਿ ਉਹਦੇ ਤੇ ਕਬਜ਼ੇ ਵੀ ਹੋਏ, ਰੀਯੂਜ਼ ਵੀ ਹੋਏ, ਹਰ ਤਰ੍ਹਾਂ ਦੀ ਚੀਜ਼ ਹੋਈ। ਇਹ ਡਿਸਪਿਊਟਿਡ ਵਕਫ ਪ੍ਰਾਪਰਟੀ ਅੱਜ ਵੀ ਤੁਸੀਂ ਇਹ ਡੇਟਾ ਦੇਖੋਗੇ ਤੇ ਡਿਸਪਿਊਟਿਡ ਵਕਫ ਪ੍ਰਾਪਰਟੀ ਦੇ ਵਿੱਚ ਵੀ ਆਉਂਦੀਆਂ ਨੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਪੇਸਿਸ। But what is unique is what happens to dargahs, ਜਿਹਨਾਂ ਅਸੀਂ ਦਰਗਾਹ ਖਾਨਕਾ ਕਹਿੰਦੇ ਆ, ਉਹਨਾਂ ਨੂੰ ਕੀ ਹੁੰਦਾ। ਇਹ ਇੱਕ ਇੰਪੋਰਟੈਂਟ ਕੇਸ ਸਟੱਡੀ ਹੈ, ਤੇ ਇੰਟਰਸਟਿੰਗਲੀ ਇਹ ਇਸ ਤਰ੍ਹਾਂ ਦੀ ਸਪੇਸਿਸ ਨੇ ਜਿਹੜੇ which continue to be used in the form they existed pre-partition, broadly speaking। ਮੈਂ broadly speaking ਇਸ ਕਰਕੇ ਕਹਿ ਰਿਹਾ ਕਿ ਰਿਚੁਅਲਸ ਚੇਂਜ ਹੁੰਦੇ ਨੇ, ਇਸੇ ਕਰਕੇ ਮੈਂ ਸਪੇਸ ਦੀ ਵੀ ਗੱਲ ਕਰਦਿਆਂ ਕਹਿ ਰਿਹਾ ਕਿ ਨਵੇਂ ਰਿਚੁਅਲਸ ਇਨਵੈਂਟ ਹੁੰਦੇ ਨੇ ਨਵੀਂ ਸਪੇਸਿਸ ਦੇ ਵਿੱਚ, ਬਟ ਸ਼ਰਾਈਨ ਐਸੋਸੀਏਸ਼ਨ ਵਿਦ ਪੈਟਰਨ ਪੀਰ ਕੰਟੀਨਿਊਡ, ਉਹ ਨਹੀਂ ਬਦਲਦਾ ਹੈ ਨਾ। ਸ਼ਰਾਈਨਸ ਬੇਸਿਕ ਨੇਚਰ ਰਿਮੇਨਸ ਅਨਚੇਂਜਡ। ਦੇਅਰਫੋਰ ਇਹ ਖਾਸੀਅਤ ਹੈ ਜਿਹੜੀ ਕਿ ਜਿਹੜੇ ਸਾਨੂੰ ਜਿਹੜੀ ਦਰਗਾਹਾਂ ਨੇ ਉਹਨਾਂ ਨੂੰ ਬਾਕੀ ਜਿਹੜੀ ਵਕਫ ਪ੍ਰੋਪਰਟੀਜ਼ ਨੇ ਉਹਨਾਂ ਤੋਂ ਬਹੁਤ ਵੱਖਰਾ, we put them at a different level. We try to understand it in a different way, and therefore this debate becomes important of how is it that these spaces were utilized. ਇੱਕ ਹੋਰ ਗੱਲ ਮੈਂ ਪਹਿਲਾਂ ਸ਼ੁਰੂ ਕਰਨ ਤੋਂ ਪਹਿਲਾਂ ਕਹਿ ਦੇਣਾ ਕਿ what we need to know, what we need to understand, ਕਿ ਇਹ ਗੱਲ 100% ਸਹੀ ਨਹੀਂ ਹੋਏਗੀ ਕਿ ਤੁਸੀਂ ਕਹੋਗੇ ਕਿ all shrine spaces ਯਾਨੀ ਕਿ ਸੂਫੀ shrine spaces ਜਿਹਨਾਂ ਨੂੰ ਦਰਗਾਹ ਖਾਨਕਾ ਤਕੀਆ ਜਾਂ ਤੁਸੀਂ ਡੇਰਾ ਵੀ ਕਹਿ ਦਿੰਦੇ ਹੋ ਕਦੇ ਕਦੇ ਹੈ, ਔਰ ਕਦੇ ਉਹਨਾਂ ਦੇ ਲਈ ਸ਼ਬਦ ਜਿਵੇਂ ਲੰਗਿਆਣਾ ਦੇ ਪੀਰਾਂ ਦੀ ਯਾਨੀ ਕਿ ਸਖੀ ਸਰਵਰ ਦੀ ਸ਼ਰਾਈਨਸ ਲਈ ਯੂਜ਼ ਕੀਤਾ ਜਾਂਦਾ ਹੈ ਸ਼ਬਦ। ਤੇ ਉਹ ਜਿਹੜੇ ਸਪੇਸਿਸ ਨੇ ਜ਼ਰੂਰੀ ਨਹੀਂ ਹੈ ਕਿ ਸਾਰੇ ਦੇ ਸਾਰੇ ਮੁਸਲਿਮ ਕੇਅਰਟੇਕਰਸ ਦੇ ਹੀ ਨਿਗਰਾਨੀ ਦੇ ਵਿੱਚ ਹੋਣ, ਕਿਉਂਕਿ ਮੇਰੇ ਕੋਲ ਡੇਟਾ ਹੈ ਜਿਹਦੇ ਵਿੱਚ ਮੈਂ ਡੈਮੋਨਸਟ੍ਰੇਟ ਕਰ ਸਕਦਾ ਜਾਂ ਕਰਦਾ ਵੀ ਰਿਹਾ, ਮੇਰੀ ਕਿਤਾਬ ਦੇ ਵਿੱਚ ਡਿਸਕਸ਼ਨ ਵੀ ਹੈ ਕਿ you did have a vibrant practice of Agrawals, say for instance, Agrawal Samaj constructing their own peer shrines, even pre-partition। ਸਾਡੇ ਕੋਲ ਐਵੀਡੈਂਸ ਇਹਦਾ ਕਈ ਮੰਡੀਆਂ ਨੇ, ਮੌੜ ਮੰਡੀ ਪੰਜਾਬ ਦੇ ਵਿੱਚ ਸਾਊਥ ਦੇ ਵਿੱਚ ਹੈਗੀ ਹੈ, ਜਿਹਦੇ ਵਿੱਚ ਪੀਰ ਖਾਨਿਆਂ ਨਾਂ ਦੀ ਸ਼ਰਾਈਨ ਪ੍ਰੀ-ਪਾਰਟੀਸ਼ਨ ਜ਼ਮਾਨੇ ਤੋਂ ਹੀ ਐਗਜ਼ਿਸਟ ਕਰਦੀਆਂ ਰਹੀਆਂ ਨੇ। ਐਂਡ ਦੈਨ ਪੋਸਟ ਪਾਰਟੀਸ਼ਨ ਹੋਰ ਵੀ ਨਈ ਸ਼ਰਾਈਨਸ ਇੱਦਾਂ ਦੀ ਬਣੀਆਂ ਨੇ ਪੀਰਖਾਨਿਆਂ ਦੇ ਤੌਰ ਤੇ, ਉਹ ਡਿਬੇਟ ਵੱਖਰੀ ਹੈ, ਮੈਂ ਉੱਤੇ ਨਹੀਂ ਜਾਵਾਂਗਾ। ਬਟ ਮੈਂ ਜਸਟ ਟੂ ਮੈਂਸ਼ਨ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ while most of the dargahs were definitely controlled, managed by sajjadani, nashins, khalifas, there are different terms which are used for the caretakers of the shrines, but you do get examples of non-Muslims owned shrines, non-Muslim controlled shrines। ਇਸੇ ਤਰ੍ਹਾਂ ਹੀ ਤੁਹਾਨੂੰ ਕੋਲ ਲੰਗਿਆਣਾ ਦੇ ਵਿੱਚ ਇੱਕ ਸ਼ਰਾਈਨ ਮਿਲਦੀ ਹੈ ਜਿਹਦੇ ਵਿੱਚ ਜਿਹੜੇ ਕੇਅਰਟੇਕਰ ਨੇ ਜਿਹੜੇ ਕਿ ਉਹਨਾਂ ਦੇ ਹਮੇਸ਼ਾ ਵਾਰਿਸ ਰਹੇ ਨੇ ਉਹ ਖੱਤਰੀ ਨੇ,
ਖੱਤਰੀ ਰਹੇ ਨੇ ਐਂਡ ਹਿਸਟੋਰੀਕਲੀ ਮਤਲਬ ਉਹ ਕਹਿੰਦੇ ਨੇ ਜੀ ਜਦੋਂ ਤੋਂ ਸ਼ਰਾਈਨ ਬਣੀ ਹੈ ਉਹਨਾਂ ਦੀ ਜੀਨੀਓਲੋਜੀ ਦੱਸਦੇ ਨੇ ਕਿ ਅੱਛਾ ਜੀ ਉਦੋਂ ਤੋਂ ਹੀ ਖੱਤਰੀ ਸੋਨੀ ਖੱਤਰੀ ਜਿਹੜੇ ਨੇ ਉਹ ਉਹਨਾਂ ਦੇ ਕੇਅਰਟੇਕਰ ਰਹੇ ਨੇ ਸੋ ਕੰਟੈਕਸਟ ਜਿਹੜਾ ਹੈ ਮੈਂ ਦੱਸਣਾ ਇਸ ਕਰਕੇ ਜ਼ਰੂਰੀ ਹੈ ਕਿ ਇੱਕ ਤਰਫ ਤੁਹਾਨੂੰ ਮੇਜਰ ਪਲਿਥੋਰਾ ਯਾਨੀ ਲਾਰਜ ਪਲਿਥੋਰਾ ਆਫ ਸ਼ਰਾਈਨਸ ਮਿਲਦੀਆਂ ਨੇ ਜਿਹੜੇ ਕਿ ਡੈਫੀਨਿਟਲੀ ਜਿਹਦੇ ਵਿੱਚ ਡਿਸਰਪਸ਼ਨ ਹੈ ਡੈਫੀਨਿਟਲੀ ਇਸ ਵਿੱਚ 1947 ਦਾ ਡਿਸਰਪਸ਼ਨ ਹੈ but then you have a small number of shrines even if they are small but a representative small number of shrines ਜਿਹਦੇ ਵਿੱਚ caretakers ਜਿਹੜੇ ਨੇ ਉਹ ਨਾਨ ਮੁਸਲਿਮ ਸੀਗੇ ਉਹਨਾਂ ਦੇ ਵਿੱਚ ਕੰਟੀਨਿਊਟੀ ਵੀ ਸਾਨੂੰ ਦਿਸਦੀ ਹੈ ਤੇ ਇਹ ਕੰਟੈਕਸਟ ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ you do have a different kind of reinstatement reimagination of sacred space post-partition keeping in mind what is happening in the broad contours of sacred associations but then you do have shrines where very rare in fact these are the examples which are very rare ਜਿਹਦੇ ਵਿੱਚ ਕੁਝ ਹਿੱਸਾ ਕਿਸੇ ਪਰਿਵਾਰ ਦਾ ਜਿਹੜੇ ਕਿ ਸ਼ਰਾਈਨ ਨਾਲ ਐਸੋਸੀਏਟਿਡ ਸੀਗੇ ਕੇਅਰਟੇਕਰ ਦੇ ਤੌਰ ਤੇ ਜਾਂ ਸਜਦਾ ਨਸ਼ੀਨ ਦੇ ਤੌਰ ਤੇ ਉਹਨਾਂ ਦਾ ਕੁਝ ਅੰਸ਼ ਜਿਹੜਾ ਹੈ ਪੋਸਟ ਪਾਰਟੀਸ਼ਨ ਇੰਡੀਆ ਰਹਿ ਗਿਆ ਹਾਲਾਂਕਿ ਇੱਕ ਵੱਡਾ ਐਗਜ਼ਾਮਪਲ ਸਾਡੇ ਕੋਲ ਤਾਂ ਮਲੇਰਕੋਟਲਾ ਦੀ ਦਰਗਾਹ ਦਾ ਹੀ ਹੈ ਜਿਹਦੇ ਵਿੱਚ ਪੂਰਾ ਦਾ ਪੂਰਾ ਸ਼ਹਿਰ ਹੀ refuse to partition ਉਹ ਤਾਂ ਇੱਥੇ ਰਹਿ ਜਾਂਦੇ but then you also come across certain set of shrines ਜਿੱਥੇ ਇੱਕ ਪਰਿਵਾਰ ਇੰਡੀਆ ਦੇ ਵਿੱਚ ਰਹਿ ਜਾਂਦਾ ਹੈ ਤੇ ਇੱਕ ਉਸੇ ਪਰਿਵਾਰ ਦਾ ਦੂਜਾ ਹਿੱਸਾ ਪਾਕਿਸਤਾਨ ਚਲਾ ਜਾਂਦਾ ਹੈ ਤੇ ਅੱਜ ਦੀ ਜਿਹੜੀ ਬੇਸਿਕਲੀ ਛੋਟੀ ਜਿਹੀ ਪ੍ਰੈਜੈਂਟੇਸ਼ਨ ਹੈ ਉਹਦੇ ਵਿੱਚ ਮੈਂ ਇਸੇ ਤਰ੍ਹਾਂ ਦੇ ਇੱਕ ਛੋਟੇ ਅੰਸ਼ ਦੀ ਗੱਲ ਕਰਾਂਗਾ ਜਿਹੜਾ ਕਿ ਇੰਡੀਆ ਰਹਿ ਜਾਂਦਾ ਹੈ ਮੁਸਲਿਮ ਪਰਿਵਾਰ ਦਾ ਇੱਕ ਛੋਟਾ ਅੰਸ਼ ਜਿਹੜਾ ਇੰਡੀਆ ਰਹਿ ਜਾਂਦਾ ਹੈ ਉਹਦੀ ਹੀ ਮੈਂ ਗੱਲ ਕਰਾਂਗਾ and how that actually gets shaped in the broad contour of the Jalandhar Doab region gets shaped in the Jalandhar Doab region is something that I will try to share here today I have a presentation written in English so मैं थोड़ी जी गल अंग्रेजी ਦੇ ਵਿੱਚ ਹੀ ਕਹਾਂਗਾ then we can have a discussion if time allows in Punjabi also now this is the case study that I am sharing with you is of a dargah which is based in Mandhali, which is known as Mandhali Sharif, which is placed in between Banga and Phagwara. For those of you who might have traveled from Jalandhar to from Chandigarh to Jalandhar, you would pass through Bhagat Singh's Khatkar Kalan's his village, and just before that village actually you have this village known as Mandhali, and there you have this placement of a shrine known as Mandhali Sharif, and around these particular shrine that I will share with you there are 3 more shrines, so there are technically 4 set of shrines in and around Mandhali which are associated with each other, which kind of present to us a nice worldview of what this space and particularly kind of practice might look like. Now, let me just share the narrative with you and then we can come back to what are the broader contours of this particular shrine practices. Now, Roza Sharif Mandhali was established by Baba Abdullah Shah Qadri, who was born in 1785. And therefore, you see, this is one of the shrines which is emerging in the latter part of the 18th century, just close to, remember, the decline of the Mughal Empire and the rise of the British. So it's actually a colonial, therefore, shrine, unlike many of the shrines that we have heard earlier, whose origins mostly lie in the medieval past. This is one of the shrines whose origins lie in the modern past. And this is not the only one. There are plenty of others. Baba Abdullah Shah Qadri got a kulla, which is a place of meditation, constructed at Mandhali and another at Behram, a village once again nearby, where he remained absorbed in contemplation of Allah. Now, we need to know what broadly a Sufi saint shrine practice looks like. Contemplation of name of Allah is one of the important component. And you do have a lot of examples of Sufi saints contemplating, performing meditation and other set of practices at shrines and their spaces, khankas. Popular among them is Baba Farid, who we know used to perform kulla by hanging himself upside down on the top of the well,
tied himself with a rope, with a tree. Many of these practices, remember, we should know, were derived by Sufi saints, not just from Islamic practices, but also from Nath Panth practices. And therefore, you see, medieval Punjab places in front of you a lot of, you see, complex give and take. And this complex give and take makes what shrine practices are. In this case, therefore, you see, Baba Abdullah Shah Qadri is contemplating two of these kullas, places of meditation, one at Mandhali and another at Behram. In 1883, when obviously he's quite old, he started the construction of a mausoleum, where an 8-day fair began to be organized every year. Now, this again has been quite a practice among particularly the emperors of Delhi, that before they die, they construct a place of rest for themselves. Jithe ਉਹਨਾਂ ਦੀ ਪਾਰਥਿਕ ਸ਼ਰੀਰ ਹੈ ਉਹਨੂੰ ਦਫਨਾਇਆ ਜਾਏਗਾ. So similarly, Baba Abdullah Shah Qadri has already imagined a place where he would want to be buried. And that is a place where also, even before he died, 8-day fair had started to be organized every year since 1883. This task was completed in 1908, which means the mausoleum had already been constructed by 1908. In the meantime, a childless couple met Baba Abdullah and asked for his blessing. Now, by the way, I need to tell you that this particular narrative I collected from the current Gadi Nishin. And, you need to know that post-partition, a lot of these shrines, remember, were just kind of emerged. And they had not necessarily, apne jehdi genealogies ne unhone nahi tiyar kiti sigiyan. ਆਪਣੇ ਜਿਹੜੇ ਹੀਜੀਓਗ੍ਰਾਫੀਜ਼ ਜਿਹੜੇ ਨੇ ਆਪਣੇ ਪੀਰਾਂ ਦੀ ਉਹ ਤਿਆਰ ਨਹੀਂ ਕੀਤੀਆਂ ਸੀਗੀਆਂ. ਇਨਫੈਕਟ ਪਾਰਟੀਸ਼ਨ ਦੇ ਬਾਅਦ ਤੁਸੀਂ ਦੇਖਦੇ ਹੋ ਇਸ ਤਰ੍ਹਾਂ ਦੀ ਜ਼ਿਆਦਾਤਰ ਸ਼ਰਾਈਨਸ ਜਿਹਦੇ ਤੇ ਉੱਤੇ ਮੈਂ ਕੰਮ ਕੀਤਾ ਉਹਦਾ ਕੋਈ ਰਿਕਾਰਡ ਅਵੇਲੇਬਲ ਨਹੀਂ ਸੀਗਾ. So when I reconstructed these records, reconstruction were based on bits and pieces of information, much of which was in oral circulation, है ना, मतलब मुंह बोली circulation ਦੇ ਵਿੱਚ ਸੀਗਾ, ਕਿਤੇ written record ਇਹਦਾ available ਨਹੀਂ ਸੀਗਾ. ਮੰਡਾਲੀ ਦੇ ਕੇਸ ਦੇ ਵਿੱਚ ਮੈਨੂੰ ਇੱਕ ਉਹਨਾਂ ਨੇ ਬਹੁਤ ਕੋਈ ਲੋਕਲ ਅਖਬਾਰ ਦੀ ਇੱਕ ਕਾਪੀ ਮੇਰੇ ਨਾਲ ਸ਼ੇਅਰ ਕੀਤੀ ਸੀਗੀ ਤੇ ਉਸ ਕਾਪੀ ਦੇ ਵਿੱਚ ਫਸਟ ਟਾਈਮ ਇੱਕ ਡਿਸਕ੍ਰਿਪਟਿਵ ਡਿਟੇਲ ਸ਼ਰਾਈਨ ਦੇ ਬਾਰੇ ਦਿੱਤੀ ਗਈ ਸੀ. ਉਹ ਤੋਂ ਮੈਂ ਇੱਕ ਕਹਾਣੀ ਵੀ ਕੰਸਟਰਕਟ ਕੀਤੀ ਹੈ. ਨਾਓ ਵਿਚ ਇਜ਼ ਆਲਸੋ ਨਾਟ ਇਨ ਵੈਰੀ ਲਾਰਜ ਸਰਕੂਲੇਸ਼ਨ, ਨੋਬਡੀ ਨੋਜ਼ ਅਬਾਊਟ, ਬਿਕਾਜ਼ ਕੋਈ ਰੀਜਨਲ ਪੇਪਰ ਨਹੀਂ ਸੀਗਾ, ਵੈਰੀ ਲੋਕਲ ਅਖਬਾਰ ਜਿਵੇਂ ਕਿ ਜਿਹੜੇ ਛਪਦੇ ਨੇ ਉਹਨਾਂ ਦੇ ਵਿੱਚ ਸਟੋਰੀ ਪ੍ਰੈਜ਼ੈਂਟ ਕੀਤੀ ਹੋਈ ਸੀ. Now, in the meanwhile, a childless couple met Baba Abdullah and asked for his blessing, which is in the first decade of the 20th century. They were blessed with 3 sons, and 2 of them were dedicated to the service of the shrine. Now, there actually begins the story. 2 of his sons were given to the shrine. During the life of Baba Abdullah, he designated a woman disciple, Bibi Rehmat, as his successor, Gadi Nishin, before he died in Behram in the year 1910. Now, that too is a very unique story, because appointing a woman caretaker, woman Gadi Nishin, has never been a generic practice in either Sikh tradition or Hindu tradition, or in fact Sufi traditions in Punjab. So for a Sufi saint in the early 20th century to designate a woman disciple, therefore, is only akin to some of what we know as the heterodox sects of Punjab. ਜਿਵੇਂ ਗੁਲਾਬਦਾਸੀਆਂ ਦੇ ਵਿੱਚ ਸਾਨੂੰ ਇਸ ਤਰ੍ਹਾਂ ਦੇ ਐਗਜ਼ਾਮਪਲ ਮਿਲ ਜਾਂਦੇ ਨੇ, but these are not general examples. They are all on margins of the dominant debates. So in this case, Bibi Rehmat Ali becomes the woman disciple and also the successor of the shrine. The disciples at Behram wanted the saint to be buried there, whereas after the death of Baba Abdullah Shah, wanted him to be buried there because he died there, whereas others wanted Mandhali as his final resting place. It is only after the deputy commissioner of Jalandhar ruled in favor of the latter that Baba Abdullah was buried inside the mausoleum he constructed for himself at Mandhali.
And you can have a look at this picture that is being shared here. During the partition of province in 1947, the entire family, including Bibi Rehmat, migrated to Pakistan. Her youngest son, Rana Ali Ahmed, stayed back with his father, who soon died in 1950. Now, this is an interesting story because Rehmat Ali, who was declared the successor, she goes to Pakistan, but her husband and her youngest son, Rana Ali, he stays back. They stay back. The father soon dies in 1950. Rana Ali Ahmed was born on July 1st, 1900, and after 1947 became the third successor of the shrine. He is remembered as Sabir Data Ali Ahmed Shah Qadri. After his demise, a close disciple, Pajan Shah Ji Qadri, who died in 2005, became the fourth successor, followed by Ghulam Baki Sai Bille Shah Ji Qadri, who died in 2009. There is presently a network of 4 shrines associated with Baba Abdullah Shah. The parent shrine, which was constructed by Abdullah Shah himself, is the Mandhali, and Sai Umre Shah Ji Qadri is its current Gaddi Nishin. In addition to this, a memorial shrine for him and Ali Ahmad Shah stands at a place where he used to perform Kulla in Behram. It was constructed in the year 1984. At the site of another Kulla at Behram stands another shrine, Roza Bagh Sharif, dedicated to unidentified Data Abdul Rahman Ji Sayyid. Bibi Taro Ji Sarwar, a close disciple of Ali Ahmad Shah, is the Gaddi Nishin of the shrine. The shrine of a close disciple of Baba Abdullah Shah, Hazrat Baba Ghulam Muhammad Shah Ji Qadri, is located in the city of Banga. Karam Bibi is the present female Gaddi Nishin of this shrine, where Urs is celebrated at all these 4 shrines at different dates, which is a practice all across the Sufi saint shrines in Punjab. What marks these set of 4 shrines distinctively is that in a runoff of almost a century, you have in contemporary context 2 shrines where we have women disciples and caretakers, Gaddi Nishins. Whereas in the foundational movement, you had the second disciple as the woman successor. So you do have a very interesting complex where woman disciples become part and parcel of an interesting sacred tradition. The major shrine complex of Mandhali Sharif is a 2-story dargah of Baba Abdullah Shah, set on an octagonal plan and raised on a square platform. This shrine is surrounded and replicated on all the 4 corners by burial and or memorial shrines dedicated to Data Ali Ahmad Shah, Baba Pore Shah, Sai Umre Shah, Baba Pajan Shah, Sai Bille Shah, and Baba Machendranath, Sai Kalu Shah, Bibi Chidi Shah, Chaudhry Nathu Shah, and Baba Nathu Shah. There is a small Nishan Sahib adjacent to the small gateway to the shrines that attests to its sovereignty in the landscape of Jalandhar Doaba, and small niches to lit oil lamps have been embedded around this Nishan Sahib. One of the most crucial aspects of this shrine is its social setting in Jalandhar Doaba, which is known for its contribution to Punjabi diaspora on the one hand, and its share of scheduled caste population on the other. Communities whom we earlier used to call as chamars, among the latter have historically and profitably be engaged in the leather tanning industry in this particular region. This demographic pattern, along with the caste tension between Dalits and Jats, who have a dominant control over Gurdwaras in Punjab, is visible in farmers' large presence and participation in various festivals organized at this shrine and set up these shrines. The shrine is also among the richest Sufi shrines in Punjab. There weren't any images of Baba Abdullah Shah or Bibi Rehmat on display at the site. On the contrary, Baba Ali Ahmad Shah Qadri is frequently portrayed in black and white image as well as paintings. He is usually portrayed as sitting in a contemplative mood, and you can have a look at this image.
and being attended by several of his followers, which include Hindus, Sikhs, and Muslims, both men and women. The background of the painting represents Mecca and Medina on both sides, and the scene of a fair on the right corner below. The saint dons green attire and wear earlobes and nose rings. These set of images articulate a feminine typology of Sufi mysticism, where the murid yearns for union with the divine, attesting a long continuity with Nath and Bhakti traditions. In the more contemporary images, such representation becomes symbolic and is juxtaposed with the display of growing wealth around the Gadi Nishin, Sai Ghulam Baki Bille Shah. You can have a look at the image here. Sai wears several necklaces, earrings, nose ring, and rings on his fingers. He is portrayed holding a cigarette in the left hand and currency notes in the other. There is also a hoard of currency notes in front of him. Sai Bille Shah has particularly been popular among Punjabi NRIs and frequently visited his devotees in the West, an aspect which also defines the political economy of the shrine. The shrine at Gadi Nishin thus transcend the conventional metaphors of gender identity. 2 of the 4 shrines in this network are headed by women. The annual Urs celebration attracts a large number of eunuchs who have a special relationship with these shrines. It is thus important to see how, even while the body of Sufi shrines is constructed through popular social images and in turn reinforce social values, yet it also offers possibility of critiquing social systems. Another crucial aspect of this shrine is its symbolic relationship with Machendranath, the iconic figure of the Nath tradition, who was the guru of Gorakhnath. The existence of a tuna, which is the hearth, also symbolizes continued usage of Nath symbols in contemporary Sufi ritual practices. Shrines also complicate the linear articulation of social mobility. The sense of agency and caste mobility, for instance, among untouchable chamars of Jalandhar Doaba, who attend this site in large numbers, does not necessarily involve unilineal articulation of Attaram or Ravidasi identity that has been worked up by Mark Jurgenmeier and Ronkiram. Instead, it exhibits far more diverse and complex trajectories of affiliation and migration, which may range from Nath, Sufi, Dalit among Hindu, Sikhs, or Muslims identities. Popular Sufi shrines in Jalandhar Doaba have developed a typical structural semblance. Now, this is actually different from other set of shrines in Malwa and elsewhere. Set in an octagonal plan, these shrines present a coherent picture of such shrines from Jalandhar to Rupture. The walls of shrine at Mandhali are beautifully decorated with modern enamel paint using bright colors. The shrine attracts large number of immigration aspirants, especially young boys and girls, and is thus also among the richest shrines of Punjab. The sanctum of Data Ali Ahmad Shah's shrine is particularly inscribed with coins from across the world. Significantly, Islamic symbols and sacred space represented in paintings of shrine at Mandhali are in striking contrast to the demographic landscape of Jalandhar Doaba, which is predominantly non-Muslims. Its Chamar connections, however, make sense since this area accounts for, together with Amritsar and Ludhiana, more than half of scheduled caste population in the state. This demographic pattern, along with caste tension between Dalits and Jats, who have dominant control over Gurdwaras, is visible in farmers' large presence and participation in various festivals organized at this shrine. To conclude, the transformation of shrine space in which Sufi shrines are embedded informs us about their emerging significance due to shifts in contemporary structures of power. Mandhali Sharif presents one such example of shrine that has assumed major place in the sacred landscape of Jalandhar Doaba, a region known for its Punjabi Jat and Dalit migration, as also presence of large Dalit population, deras of Ravidasiya saints that are among the most affluent in Punjab. This changing contour of structures of power and material affluence is represented in the political assertion of Dalits, as also the display of Dalit pride. A predominant perspective of this process has been articulated by scholars
through the rise of Dalit identity movements in Punjab and territorialization of Ravidasya identity. But it is equally important to emphasize the parallel presence of popular Sufi shrines that are legitimized through the same process. It is therefore crucial to understand the significance attached to display of wealth and possibility of migration that indicate towards the newer networks of patronage to the sacred spaces that refashion some aspects of ritual practice at saint shrines. Mandhali Sharif's global networks of belonging and patronage thus exemplify a dialectic between local and transnational. This has a striking semblance with similar display of wealth inside community gurdwaras in the form of gift of coins of foreign denominations as well as models of aeroplanes. However, one major point of distinction between popular Sufi shrines and modern gurdwaras, both Sikh and Ravidasyas of Jalandhar Doaba, is a significant presence of women in the structures of authority in the case of Sufi saint shrines. Popular shrines, therefore, do not necessarily represent or mimic existing structures of power and authority, but sometimes radically subvert them. It is pertinent to note how Tuna or a hearth, mostly associated with Naths, manifest at Mandhali, suggesting the ongoing and historical congruence between yoga and Sufi practices, a process through which early modern memory lingers to this day in the spaces of the saint shrines. Despite the violent partition of the region in 1947, we see continuities in beliefs in the spiritual power of saint, popularly known as Barkat, that also manifests in Gadi nashins, rituals, symbols, and is sustained through local patronage, pilgrimage, annual festival, weekly fairs on Thursdays that might involve visitation or possession of saints mediated through chelas and chonkis. And there are also all kinds of rituals of healing, childbirth. There are all kinds of such demands that people visiting to the shrines express to the Sufi saints. These practices are living memories, histories, and memories of Sufi saints of Punjab that continue to reverberate in the popular landscape of the region. As Bernard Cohn argued, the past exists not only in records of the past, but survives in buildings, objects, and landscapes of the present day, the observation of which assists the historian in constructing the context. Through her discussion on the ephemeral, Carla Bellamy says that by drawing from the language of the court, that is Darbar, in both the royal and the legal sense of the term, the pilgrim comes to understand herself or himself as part of a global community, allowing her to develop an experience of selfhood that transcends jati or family-based identities. This saint shrine, in a way, represents that kind of expression, wherein large plethora of pilgrims, not necessarily affiliated with one singular religious sacred tradition, but to all kinds of sacred traditions, come and throng to the shrine of Sufi saints and their mystics. And therefore, Punjab presents a very fascinating, interesting case of a region where Sufi saint shrines have continued to proliferate and exist post-partition, and large number of fairs continue to be organized during Urs, which are the death ceremonies of Sufi saints and mystics, and attract people from different religious associations. Now, I have explored some of the other dimensions of Sufi saint shrines, particularly the stories which get associated, why people get attracted to this shrine, and how what Antonio Gramsci calls how organically these set of practices get shaped within the contours of Punjab, which have nothing to do with, remember, textual religious discourses, but shared milieus within which these emerge. But that is for a different discussion. But what fascinates this particular case study is how the deeply embedded demographic contour of the space shapes the contemporary contours of the shrine in the case of Mandhali and its associated shrine. These features
underline some of the fascinating contours of the ways the shrines and its spaces continue to reverberate in the post-partition context of Indian Punjab. I will put a full stop here to my presentation and will be happy to have some questions which I may try to respond. Once again, thank you very much, and I hope you enjoyed listening to this presentation. Thank you, Professor Snehi. It was an engrossing talk. And I think ਇਹ ਜਿਹੜੀ ਗੱਲ ਤੁਸੀਂ ਹਾਈਲਾਈਟ ਕੀਤੀ ਹੈ ਕਿ ਇੱਕ ਡੋਮੀਨੈਂਟ ਹਿਸਟਰੀ ਜਿਹੜੀ ਚੱਲਦੀ ਹੈ ਤੇ ਉਹਦੇ ਪੈਰਲਲ ਇੱਕ ਅੰਡਰ ਕਰੰਟ ਹਿਸਟਰੀ ਚ ਚੱਲਦਾ ਹੈ, ਟ੍ਰੈਡੀਸ਼ਨਸ ਦਾ, ਪ੍ਰੈਕਟਿਸਿਸ ਦਾ, ਰਿਚੁਅਲਸ ਦਾ, ਜੋ ਕਿ ਬਹੁਤ ਸਾਰੇ ਇਵੈਂਟਸ ਨੂੰ ਵਿਟਨੈਸ ਵੀ ਕਰਦਾ, ਪਰ ਫਿਰ ਵੀ ਉਹਦੇ ਚ ਇੱਕ ਕੰਟੀਨਿਊਟੀ ਬਣੀ ਰਹਿੰਦੀ ਹੈ। ਐਂਡ ਆਈ ਥਿੰਕ ਇਨ ਦ ਕੰਟੈਕਸਟ ਆਫ ਦ ਪ੍ਰੈਜ਼ੈਂਟ ਪੰਜਾਬ ਇਹ ਜਿਹੜਾ ਇੱਕ ਅੰਡਰ ਕਰੰਟ ਹੈ, ਇਹਦੇ ਨਾਲ ਇੰਗੇਜ ਕਰਨ ਦੀ, ਇਹਨੂੰ ਸਮਝਣ ਦੀ, ਤੇ ਅੱਜ ਦੇ ਪੰਜਾਬ 'ਚ ਇਹਦੀ ਕੀ ਸਾਰਥਕਤਾ ਹੈ ਤੇ ਆਉਣ ਵਾਲੇ ਪੰਜਾਬ 'ਚ ਇਹਦੀ ਕੀ ਸਾਰਥਕਤਾ ਹੋ ਸਕਦੀ ਹੈ, ਉਹ ਬਹੁਤ ਹੀ ਇੰਪੋਰਟੈਂਟ ਆਈ ਥਿੰਕ ਉਹ ਪੱਖ ਹੈ ਜਿਹਦੇ ਬਾਰੇ ਸਾਨੂੰ ਹੋਰ ਗੱਲਬਾਤ ਕਰਨੀ ਚਾਹੀਦੀ ਹੈ। ਸੋ ਥੈਂਕਸ ਅ ਲੋਟ। ਹੁਣ ਮੈਂ ਰਿਕੁਐਸਟ ਕਰਾਂਗਾ ਗੁਰਮੁਖ ਸਰ ਨੂੰ। ਹਾਂ ਤਰਨਜੀਤ, ਹਾਂਜੀ ਮੈਂ ਕੁਝ ਕਰਨੀਆਂ ਨੇ ਡਾਕਟਰ ਸਨੇਹੀ ਹੋਰਾਂ ਨਾਲ। ਬਹੁਤ ਪ੍ਰੈਜੈਂਟੇਸ਼ਨ ਸੀ, ਪਰ ਜਿਹੜੇ ਮੁੱਦੇ ਮੇਰੇ ਸਾਹਮਣੇ ਆਏ ਨੇ ਉਹ ਮੈਂ ਇਕੱਠੇ ਹੀ ਦੱਸ ਦੇਣਾ, ਫਿਰ ਡਾਕਟਰ ਸਨੇਹੀ ਗੱਲ ਕਰ ਲੈਣਗੇ, ਹਨਾ। ਤਾਂ ਇਹ ਗੱਲ ਤਾਂ ਇਹਨਾਂ ਦੀ ਪ੍ਰੈਜੈਂਟੇਸ਼ਨ ਤੋਂ ਉੱਭਰ ਕੇ ਕਲੀਅਰਲੀ ਆ ਗਈ ਕਿ ਇਹ ਜਿਹੜੀਆਂ ਸਪੇਸਿਸ ਨੇ ਬਹੁਤ ਇੰਪੋਰਟੈਂਟ ਨੇ, ਖਾਸ ਤੌਰ ਤੇ ਜਿਹੜੀ ਕੰਟੀਨਿਊਟੀ ਆ ਸਾਂਝੀ ਪੰਜਾਬੀਅਤ ਦੀ ਉਹਨੂੰ ਬਰਕਰਾਰ ਰੱਖਣ ਲਈ। ਪਰ ਮੇਰਾ ਪਹਿਲਾ ਜਿਹੜਾ ਮੁੱਦਾ ਮੇਰੇ ਮਨ 'ਚ ਆਉਂਦਾ ਕਿ ਉੱਪਰਲੀ ਨਜ਼ਰ ਤੋਂ ਸਾਨੂੰ ਇਹ ਨਜ਼ਰ ਆਉਂਦਾ ਕਿ ਬੜੀ ਚੰਗੀ ਸਪੇਸ ਆ, ਵੀ ਇਹਨੂੰ ਅਸੀਂ ਸੈਕੂਲਰ ਤੇ ਕਮਿਊਨਲ ਤੋਂ ਵਿੱਚ ਨਾ ਵੀ ਵੰਡੀਏ ਤਾਂ ਬਹੁਤ ਅੱਛੀ ਸਪੇਸ ਆ। ਪਰ ਮੇਰਾ ਪਹਿਲਾ ਸਵਾਲ ਇਹ ਆ ਕਿ ਇਹ ਸਪੇਸ ਕਿਤੇ ਕਥਾਰਸਿਸ ਤੱਕ ਹੀ ਤਾਂ ਸੀਮਿਤ ਨਹੀਂ ਹੈਗੀ, ਕਿ ਅਸਲ ਦੇ ਵਿੱਚ ਸਾਡੀਆਂ ਆਇਡੈਂਟੀਟੀਜ਼ ਦੇ ਵਿੱਚ ਇਹ ਕੋਈ ਰੂਪਾਂਤਰਣ ਨਹੀਂ ਕਰਦੀ, ਚੇਂਜ ਨਹੀਂ ਕਰਦੀ। ਤੁਸੀਂ ਇੱਕ ਖਾਸ ਪਲ ਲਈ ਉੱਥੇ ਜਾਂਦੇ ਹੋ ਤੇ ਇਹ ਆਪਦੇ ਆਪ ਨੂੰ ਇਮੈਜਿਨ ਕਰਦੇ ਹੋ ਕਿ ਤੁਹਾਡੀ ਜਿਹੜੀ ਆਇਡੈਂਟੀਟੀ ਆ ਉਹ ਕਿਸੇ ਇੱਕ ਚੀਜ਼ ਨਾਲ ਜਾਂ ਇੱਕ ਧਰਮ ਨਾਲ ਨਹੀਂ ਬੰਨੀ ਹੋਈ। ਤੁਸੀਂ ਉਸ ਸਪੇਸ ਨੂੰ ਮਾਣਦੇ ਹੋ, ਵਾਪਸ ਆਉਂਦੇ ਹੋ ਤੇ ਵਾਪਸ ਜਿਹੜਾ ਤੁਹਾਡਾ ਅਕੈਰੀ ਧਰਮ ਨਾਲ ਜੁੜਿਆ ਹੋਇਆ ਆਪਾਂ ਉਹਨੂੰ ਤੁਸੀਂ ਮੰਨਣ ਲੱਗਦੇ ਹੋ। ਕੀ ਸੱਚੀ ਮੁੱਚੀ ਇਹ ਸਪੇਸਿਸ ਦਾ ਇਫੈਕਟ ਹੈਗਾ ਜਾਂ ਇਹ ਕਥਾਰਸਿਸ ਤੱਕ ਸੀਮਤ ਨੇ? ਪਹਿਲੀ ਗੱਲ ਤਾਂ ਮੈਂ ਇਹ ਤੁਹਾਡੇ ਨਾਲ ਕਰਨੀ ਸੀ। ਦੂਸਰੀ ਗੱਲ ਕਿ ਇੱਕ ਪਾਸੇ ਇਹ ਸਪੇਸਿਸ ਜਿਹੜੀਆਂ ਨੇ, ਇਹ ਜਿਹੜੀਆਂ ਪਛਾਣਾਂ ਨੇ, ਅਕਹਿਰੀਆਂ ਹੋ ਰਹੀਆਂ ਨੇ, ਉਹਨੂੰ ਤੋੜ ਰਹੀ ਆ ਇਹ ਸਪੇਸ ਜਿਹੜੀ ਆ, ਦਰਗਾਹਾਂ ਨੇ ਜਿਹੜੀਆਂ। ਪਰ ਦੂਸਰੇ ਪਾਸੇ ਕਿਤੇ ਇਹ ਸਪੇਸਿਸ ਇੱਕ ਨਵੀਂ ਤਰ੍ਹਾਂ ਦੀ ਵਿਰੋਧਤਾ ਨੂੰ, ਖਾਸ ਤੌਰ ਤੇ ਪੰਜਾਬ ਦੇ ਕੰਟੈਕਸਟ ਦੇ ਵਿੱਚ, ਵੀ ਜੇ ਇਹ ਸਿੱਖ ਵਰਸਿਸ ਇਹ ਦਰਗਾਹਾਂ, ਕਿਉਂਕਿ ਜਿਹੜਾ ਸਿੱਖ ਇਥੋਸ ਆ ਉਹ ਬਿਲਕੁਲ ਹੀ ਹੋਰ ਤਰ੍ਹਾਂ ਦਾ, ਕਿ ਉਹਦੇ ਵਿੱਚ ਕਿਰਤ ਦੀ ਪ੍ਰਧਾਨਤਾ, ਜਦੋਂ ਇੱਥੇ ਜਿਹੜਾ ਗੱਦੀ ਨਸ਼ੀਨ ਆ ਉਹ ਉਸ ਤਰ੍ਹਾਂ ਕਿਰਤ ਦੇ ਵਿੱਚ ਇਨਵੋਲਵ ਨਹੀਂ ਹੈਗਾ, ਜਾਂ ਸਿੱਖ ਧਰਮ ਦੇ ਵਿੱਚ ਗ੍ਰਸਤ ਨੂੰ ਇੰਪੋਰਟੈਂਸ ਆ, ਉੱਥੇ ਗ੍ਰਸਤ ਨੂੰ ਜਿਹੜਾ ਗੱਦੀ ਨਸ਼ੀਨ ਆ ਗ੍ਰਸਤ ਦੇ ਨਾਲ ਜੁੜਿਆ ਹੋਇਆ ਨਹੀਂ ਹੈਗਾ। ਤਾਂ ਕੀ ਪੰਜਾਬ ਦੇ ਵਿੱਚ ਇਹ ਜਿਹੜੀ ਸਪੇਸ ਆ ਉਹ ਇੱਕ ਪਾਸੇ ਤਾਂ ਮਲਟੀਪਲਿਸਿਟੀ ਨੂੰ ਚਿੰਨਤ ਕਰਦੀ ਆ, ਪਰ ਨਾਲ ਦੀ ਨਾਲ ਦੂਜੇ ਪਾਸੇ ਕਿਤੇ ਨਵੀਂ ਵਿਰੋਧਤਾ ਤਾਂ ਨਹੀਂ ਖੜ ਰਹੀ? ਜੇ ਖੜੀ ਹੋ ਰਹੀ ਆ ਤਾਂ ਉਹ ਕਿਵੇਂ ਦੂਰ ਹੋ ਸਕਦੀ ਹੈ? ਇੱਕ ਪਿੱਛੇ ਜੇ ਮੰਢਾਲੀ ਦਰਗਾਹ ਨੂੰ ਲੈ ਕੇ ਹੀ ਕਾਫੀ ਸਾਰੀ ਕੰਟਰੋਵਰਸੀ ਖੜੀ ਹੁੰਦੀ ਰਹੀ ਹੈ ਕਿ ਇੱਥੇ ਇਉਂ ਹੁੰਦਾ, ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਵਗੈਰਾ ਵਗੈਰਾ ਲੈ ਕੇ। ਸੋ ਇਹ ਵੀ ਇੱਕ ਸਾਡੇ ਸਾਹਮਣੇ ਮਸਲਾ ਜਿਹੜਾ ਉਹ ਖੜਾ, ਕਿ ਅਸੀਂ ਇਹ ਜਿਹੜੀ ਨਵੀਂ ਤਰ੍ਹਾਂ ਦੀ ਵਿਰੋਧਤਾ ਪੈਦਾ ਹੋ ਰਹੀ ਹੈ ਉਸ ਨੂੰ ਕਿਵੇਂ ਲੈਣਾ। ਅਗਲਾ ਸਵਾਲ ਮੇਰੇ ਸਾਹਮਣੇ ਇਹ ਖੜਾ ਹੁੰਦਾ ਕਿ ਜਦੋਂ ਅਸੀਂ ਇਹਨਾਂ ਦਰਗਾਹਾਂ ਤੇ ਯਾਤਰਾ ਕਰਦੇ ਹਾਂ, ਕਿ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਦੇਖਿਆ ਕਿ ਉੱਥੇ ਜਿਹੜੀ ਭਾਸ਼ਾ, ਲੈਂਗੁਏਜ ਆ, ਉਹ ਕਿਸ ਤਰ੍ਹਾਂ ਦੀ ਪ੍ਰਯੋਗ ਕੀਤੀ ਜਾਂਦੀ ਹੈ? ਕਿਉਂਕਿ ਹੁਣ ਲੈਂਗੁਏਜ ਨੂੰ ਧਰਮ ਨਾਲ ਵੀ ਜੋੜਿਆ ਜਾਣ ਲੱਗ ਪਿਆ, ਜਿਵੇਂ ਕਿ ਜਿਹੜੀ ਪੰਜਾਬੀ ਆ ਜਾਂ ਗੁਰਮੁਖੀ ਆ ਉਹ ਸਿੱਖਾਂ ਦੀ ਆ, ਜਿਹੜੀ ਹਿੰਦੀ ਆ ਜਾਂ ਸੰਸਕ੍ਰਿਤ ਆ ਉਹ ਹਿੰਦੂਆਂ ਦੀ ਆ। ਤਾਂ ਉੱਥੇ ਕਿਸ ਤਰ੍ਹਾਂ ਦੀ ਲੈਂਗੁਏਜ, ਚਾਹੇ ਉਹ ਲਿਖੀ ਹੋਵੇ, ਚਾਹੇ ਉਹਨਾਂ ਦੇ ਡਿਸਕੋਰਸਿਸ ਹੋਣ, ਉਹ ਕਿਸ ਤਰ੍ਹਾਂ ਦੀ ਭਾਸ਼ਾ ਉੱਥੇ ਜਿਹੜੀ ਆ ਉਹ ਵਰਤੀ ਜਾਂਦੀ ਹੈ? ਇੱਕ ਸਵਾਲ ਜਿਹੜਾ ਆਪਾਂ ਇਸ ਪ੍ਰੈਜੈਂਟੇਸ਼ਨ ਤੋਂ ਪਹਿਲਾਂ ਵੀ ਚਰਚਾ ਕਰ ਰਹੇ ਸੀ, ਮੈਂ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹੂੰਗਾ ਕਿ ਜਿਹੜਾ ਮਿਲੀਟੈਂਸੀ ਦਾ ਪੀਰੀਅਡ ਸੀ, ਕਿ ਇਹਨਾਂ ਦਰਗਾਹਾਂ ਨੇ 2 ਕ੍ਰਾਈਸਿਸ ਪੀਰੀਅਡਸ ਦੇਖੇ।
ਇੱਕ ਕ੍ਰਾਈਸਿਸ ਪੀਰੀਅਡ ਪਾਰਟੀਸ਼ਨ ਦਾ ਸੀ, ਉਹਦੇ ਵਿੱਚੋਂ ਸਰਵਾਈਵ ਕਰਦੀਆਂ ਹੋਈਆਂ ਇਹ ਕੰਟੀਨਿਊਟੀ ਦੇ ਵਿੱਚ ਰਹੀਆਂ, ਭਾਵੇਂ ਚੇਂਜਸ ਵਾਪਰੀਆਂ। ਫਿਰ ਇੱਕ ਵੱਖਰੀ ਤਰ੍ਹਾਂ ਦਾ ਪੀਰੀਅਡ, ਘੱਟੋ ਉਹ ਪੀਰੀਅਡ ਲੰਮਾ ਵੀ ਬਹੁਤ ਆ, 12 ਸਾਲ ਪੰਜਾਬ ਦੇ ਵਿੱਚ ਮਿਲੀਟੈਂਸੀ ਰਹਿੰਦੀ ਆ। ਤਾਂ ਉਹਨਾਂ 12 ਸਾਲਾਂ ਨੇ ਇਹਨਾਂ ਦਰਗਾਹਾਂ ਤੇ ਕੀ ਅਸਰ ਪਾਇਆ, ਇਹ ਵੀ ਮੈਂ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹੂੰਗਾ। ਇੱਕ ਹੋਰ ਗੱਲ ਕਿ ਇੱਥੇ ਜਾਣ ਵਾਲੇ ਲੋਕਾਂ ਬਾਰੇ ਤੁਸੀਂ ਕੁਝ ਇਸ ਤਰ੍ਹਾਂ ਦੀ ਸਟੱਡੀ ਕੀਤੀ ਵੀ ਕੌਣ ਲੋਕ ਜਾਂਦੇ ਨੇ, ਕੀ ਉਹ ਖਾਸ ਕਾਸਟ ਦੇ ਨੇ? ਕੁਝ ਤਾਂ ਤੁਸੀਂ ਜ਼ਿਕਰ ਕੀਤਾ, ਪਰ ਕੀ ਉਹ ਆਰਥਿਕ ਪੱਖੋਂ ਵੀ ਕੋਈ ਖਾਸ ਵਿਸ਼ੇਸ਼ਤਾ ਰੱਖਦੇ ਆ ਕਿ ਜਿਹੜਾ ਗਰੀਬ ਤਬਕਾ ਉਹੀ ਜਾਂਦਾ, ਜਿਹੜਾ ਅਲੀਟ ਆ ਉਹ ਉੱਥੇ ਨਹੀਂ ਜਾਂਦਾ ਹੈਗਾ? ਤੇ ਜਿਹੜੇ ਗਰੀਬ ਜਾਂਦੇ ਨੇ ਕਿ ਉਹ ਇਸ ਕਰਕੇ ਜਾਂਦੇ ਨੇ ਕਿ ਉਹ ਕਿਉਂਕਿ ਥੁੜੇ ਹੋਏ ਨੇ ਤੇ ਉੱਥੇ ਕਰਾਮਾਤ ਜੁੜੀ ਹੋਈ ਆ ਦਰਗਾਹ ਦੇ ਵਿੱਚ, ਕਿ ਕਰਾਮਾਤ ਨਾਲ ਚੀਜ਼ ਵਾਪਰ ਜੂਗੀ, ਇਸ ਕਰਕੇ ਉੱਥੇ ਉਹ ਕਰਾਮਾਤ ਵਾਲੀ ਸਪੇਸ ਉਹਨੂੰ ਜ਼ਿਆਦਾ ਖਿੱਚਦੀ ਆ ਕਿਸੇ ਵੀ ਹੋਰ ਸਪਿਰਿਚੁਅਲ ਸਪੇਸ ਨਾਲੋਂ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ? ਇੱਕ ਹੋਰ ਮੇਰੇ ਮਨ ਦੇ ਵਿੱਚ ਗੱਲ ਇਹ ਆਈ ਸੀ ਕਿ ਤੁਸੀਂ ਸ਼ਬਦ ਦੋਹੇ ਇਸ ਤਰ੍ਹਾਂ ਇੱਕ ਵਰਤਿਆ ਕਦੇ ਉਸੇ ਦੀ ਜਗ੍ਹਾ ਦੂਜਾ, ਉਹ ਕੇਅਰ ਟੇਕਰ ਤੇ ਗੱਦੀ ਨਸ਼ੀਨ। ਕੀ ਕੇਅਰ ਟੇਕਰ ਗੱਦੀ ਨਸ਼ੀਨ ਹੁੰਦਾ ਕਿ ਗੱਦੀ ਨਸ਼ੀਨ ਇੱਕ ਅਲੱਗ ਤਰ੍ਹਾਂ ਦੀ ਤਾਕਤ ਵਾਲੀ ਚੀਜ਼ ਨਹੀਂ ਹੈਗੀ ਕਿ ਤੁਸੀਂ ਉਸ ਚੀਜ਼ ਨੂੰ ਕੰਟੀਨਿਊਟੀ ਦੇ ਵਿੱਚ, ਕੇਅਰ ਟੇਕਰ ਕੋਈ ਹੋਰ ਵੀ ਹੋ ਸਕਦਾ, ਗੱਦੀ ਨਸ਼ੀਨ ਜ਼ਰੂਰੀ ਨਹੀਂ, ਕੇਅਰ ਟੇਕਰ ਵੀ। ਇੱਕ ਇਹ ਮੇਰੇ ਮਨ 'ਚ ਗੱਲ ਆ ਰਹੀ ਸੀ। ਆਖਰੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਨੀ ਆ, ਜਿਹੜੀ ਮੈਨੂੰ ਖਾਸ ਲੱਗਦੀ ਆ ਇਹਨਾਂ ਦਰਗਾਹਾਂ ਨੂੰ ਲੈ ਕੇ, ਕਿ ਜਿਹੜਾ ਆਰਗੇਨਾਈਜ਼ਡ ਰਿਲੀਜਨ ਆ ਜਾਂ ਜਿਹੜਾ ਅਦਰਵਾਈਜ਼ ਵੀ ਪਪੂਲਰ ਕਲਚਰ ਆ, ਉੱਥੇ ਜਿਹੜੀਆਂ ਜੈਂਡਰ ਆਇਡੈਂਟੀਟੀਜ਼ ਨੇ ਉਹ ਫਲੂਇਡ ਨਹੀਂ ਹੈਗੀਆਂ। ਜੇ ਮੈਨ ਵਿਮਨ ਦੀ ਘਾਟ ਕੀਤੀ ਗਈ ਆ, ਉਹ ਕਲੀਅਰ ਕੱਟ ਲੱਛਣ ਨੇ ਕਿ ਜੇ ਮਰਦ ਹੋਊਗਾ ਤਾਂ ਇਸ ਤਰ੍ਹਾਂ ਦਾ ਹੋਊਗਾ, ਜੇ ਔਰਤ ਹੋਊਗੀ ਤਾਂ ਇਸ ਤਰ੍ਹਾਂ ਦੀ ਹੋਊਗੀ। ਤਾਂ ਇੱਥੇ ਜਿਹੜੇ ਗੱਦੀ ਨਸ਼ੀਨ ਨੇ ਉਹਨਾਂ ਦੀ ਆਇਡੈਂਟੀਟੀ, ਕਈ ਵਾਰ ਉਹਨਾਂ ਨੇ ਪੈਰਾਂ 'ਚ ਝਾਂਜਰਾਂ ਪਾਈਆਂ ਹੁੰਦੀਆਂ ਨੇ, ਪਿੱਛੇ ਲੰਮੀ ਸਾਰੀ ਗੁੱਤ ਕੀਤੀ ਹੁੰਦੀ ਆ, ਵਾਲ ਰੱਖੇ ਹੁੰਦੇ ਨੇ। ਤਾਂ ਉਹਨਾਂ ਦਾ ਜਿਹੜਾ ਗੱਦੀ ਨਸ਼ੀਨ ਆ, ਉਹਨਾਂ ਦੀ ਜਿਹੜੀ ਆਇਡੈਂਟੀਟੀ ਆ ਬੜੀ ਫਲੂਇਡ ਨਜ਼ਰ ਆਉਂਦੀ ਆ। ਕਿ ਇਹ ਜਿਹੜੀ ਜੈਂਡਰ ਫਲੂਇਡਿਟੀ ਆ ਉਹ ਉਹਨਾਂ ਦੀ ਸਪੇਸ ਦੇ ਵਿੱਚ ਕਿੰਨੀ ਕੁ ਜਿਹੜੀ ਉਹਦੀ ਭੂਮਿਕਾ ਰਹਿੰਦੀ ਆ, ਤੇ ਫਿਰ ਉਹਦਾ ਇੰਪੈਕਟ ਵੀ ਲਾਜ਼ਮੀ ਤੌਰ ਤੇ ਹੁੰਦਾ ਹੋਊਗਾ। ਇਸ ਤਰ੍ਹਾਂ ਦੇ ਖਿਆਲ ਮੇਰੇ ਮਨ 'ਚ ਤੁਹਾਡੀ ਗੱਲਬਾਤ ਨੂੰ ਸੁਣਦੇ ਹੋਏ ਆ ਰਹੇ ਸੀ। ਨਹੀਂ, ਸਵਾਲ ਬਹੁਤ ਸਾਰੇ ਨੇ ਤੇ ਵੈਰੀ ਇੰਪੋਰਟੈਂਟ ਕੁਐਸਚਨਸ। ਮੈਂ ਇਹਨਾਂ ਨੂੰ ਥੋੜਾ ਜਵਾਬ ਦੇਣ ਦੀ ਕੋਸ਼ਿਸ਼ ਕਰਦਾ। ਜ਼ਰੂਰੀ ਨਹੀਂ ਹੈ ਕਿ ਮੈਂ ਸਾਰਿਆਂ ਦੇ ਜਵਾਬ ਦੇ ਹੀ ਸਕਾਂਗਾ, ਤੇ ਕਦੇ ਕਦੇ ਇਹ ਵੀ ਹੋ ਸਕਦਾ ਹੈ ਕਿ ਕਿਸੇ ਜਵਾਬ ਨੂੰ ਦੇਣ ਲਈ ਮੈਂ ਰੈਫਰੈਂਸ ਪੁਆਇੰਟ ਕੋਈ ਹੋਰ ਯੂਜ਼ ਕਰਾਂਗਾ। ਥੈਂਕ ਯੂ ਵੈਰੀ ਮਚ ਫॉर these fascinating questions। ਇੱਕ ਸਵਾਲ ਜਿਹੜਾ ਪਹਿਲਾ ਸਵਾਲ ਪੁੱਛਿਆ, ਐਕਚੁਅਲੀ ਡੂ ਵਿਜ਼ਿਟੇਸ਼ਨ ਟੂ ਪਪੂਲਰ ਸ਼ਰਾਈਨਸ play any role in altering the identity or is just a digression, है ना? ये असल च बड़ी लंबी चौड़ी डिबेट है among anthropologists and sociologists कि visitation changes the notion of religious affiliation। Now जे इन्हों असी short term ਦੇ ਤੌਰ ਤੇ ਦੇਖੀਏ, मतलब looking at what sociologists and anthropologists suggest, then obviously not, है ना? It may not immediately change anyone's religious affiliation। long term it may, and we do have ample examples of rise of Islam in Punjab, which is a very long drawn process spread across several centuries, and not by force definitely, but by other regions and logics। But important question is this the only way in which religious affiliations exist or are expressed? मैं एक example दे के इन्हें respond करने की कोशिश करता। ਰਿਚਰਡ ਮੀਟਨ ਨੇ ਜਦੋਂ ਬਾਬਾ ਫਰੀਦ ਦੀ ਸ਼ਰਾਇਤ ਤੇ ਕੰਮ ਕੀਤਾ ਸੀਗਾ, ਤੇ ਉਹ ਇੱਕ ਆਪਣੇ अर्ਲੀ ਆਰਟੀਕਲ ਦੇ ਵਿੱਚ ਇੱਕ ਰੈਫਰੈਂਸ ਦੇ ਤੌਰ ਤੇ ਕਹਿੰਦੇ ਨੇ, ਐਕਸਪਲੇਨ ਕਰ ਰਹੇ ਨੇ, ਜਿਹੜੇ ਕਿ ਲੋਕੀ ਬਾਬਾ ਫਰੀਦ ਨੂੰ ਮਿਲਣ ਆਏ ਨੇ ਉਹਨਾਂ ਦੇ ਰਿਕਾਰਡ ਦੇ ਵਿੱਚ ਰੈਫਰੈਂਸ ਦੇ ਰਹੇ ਨੇ। ਉਸ ਰੈਫਰੈਂਸ ਦੇ ਵਿੱਚ ਡਿਟੇਲ ਹੈ ਕਿ ਉਹ ਕਿਹੜੀ ਕਾਸਟ ਦੇ ਨੇ, ਕਿਹੜੀ ਟ੍ਰਾਈਬ ਦੇ ਨੇ ਜਿਹੜੇ ਵਿਜ਼ਿਟਰਸ ਆਏ ਨੇ। ਤੇ ਉਹਦੇ ਵਿੱਚ ਇੱਕ ਰੈਫਰੈਂਸ ਹੈ ਕਿ ਹਿੰਦੂ ਦੀਵਾਨ ਉੱਥੇ मतलब बाकी ਜਿਹੜੇ ਰਿਪਰੈਜ਼ੈਂਟ ਕੀਤੇ ਜਾ ਰਹੇ ਨੇ ਉਹ ਮੁਰੀਦ ਦੇ ਤੌਰ ਤੇ ਰਿਪਰੈਜ਼ੈਂਟ ਕੀਤੇ ਜਾ ਰਹੇ ਨੇ, ਪਰ ਪ੍ਰੈਜ਼ੈਂਸ ਆਫ ਹਿੰਦੂ ਦੀਵਾਨ ਦੇ ਤੌਰ ਤੇ ਕਿਹਾ ਜਾ ਰਿਹਾ ਹੀ ਇਜ਼ ਵਿਜ਼ਿਟਿੰਗ ਇਟ। ਤਾਂ ਬਾਕੀ ਮੁਰੀਦ ਨੇ, ਇਹ ਵਿਜ਼ਿਟਰ ਨੇ। ਇਹ ਡਿਸਟਿੰਕਸ਼ਨ ਇੰਟਰਸਟਿੰਗ ਹੈ ਕਿਉਂਕਿ ਮੈਨੂੰ ਲੱਗਦਾ ਹੈ ਕਿ ਕਦੇ ਕਦੇ ਸਕਾਲਰਸ਼ਿਪ ਵੀ ਇਹ ਗੱਲ ਮੰਨ ਲੈਂਦੀ ਹੈ ਕਿ ਵਿਜ਼ਿਟੇਸ਼ਨ ਇਜ਼ ਬਟ ਅ ਟੈਂਪਰਰੀ ਫਿਨੋਮੀਨਾ ਐਂਡ ਬੀਇੰਗ ਅ ਮੁਰੀਦ ਇਜ਼ ਮੋਰ ਲਾਈਕ ਅ ਪਰਮਾਨੈਂਟ ਫਿਨੋਮੀਨਾ।
But the fact is that visitation can also be permanent, even if affiliation might not be. And we do have ample evidence of Sikhs and Hindus going in large number to visit these set of shrines. ਇਸ ਕਰਕੇ ਮੈਂ ਸ਼ੁਰੂਆਤ ਤੋਂ ਪੀਰ ਖਾਨਿਆਂ ਤੋਂ ਹੀ ਕੀਤੀ ਸੀਗੀ ਕਿ ਬਈ ਅਗਰਵਾਲ ਸਮਾਜ ਨੂੰ ਕੀ ਪੜਿਆ ਪਿਆ ਹੈ ਕਿ ਉਹ ਪ੍ਰੀ ਪਾਰਟੀਸ਼ਨ ਪ੍ਰੈਕਟਿਸ ਜਿਹੜੀ ਹੈ ਉਹਨੂੰ ਪੋਸਟ ਪਾਰਟੀਸ਼ਨ ਕੰਟੀਨਿਊ ਕਰਨ, ਆਪਣੇ ਜੇਬ ਤੋਂ ਪੈਸੇ ਲਾ ਲਾ ਕੇ ਉਹ ਪੀਰਾਂ ਦੀ ਸ਼ਰਾਈਨ ਨੂੰ ਬਣਾਉਣ, ਜਿਹੜੀ ਕਿ ਉਹ ਜਿਨ੍ਹਾਂ ਨੂੰ ਆਪਣੀ ਪ੍ਰਾਈਵੇਟ ਸ਼ਰਾਈਨ ਕਹਿੰਦੇ ਨੇ, ਹਨਾ। ਮਤਲਬ ਥਰਸਡੇ ਦੌਰਾਨ ਉਹ ਪਬਲਿਕਲੀ ਓਪਨ ਹੁੰਦੀ ਹੈ ਸਾਰਿਆਂ ਲਈ, ਪਰ ਉਹਨਾਂ ਦੀ ਚੌਂਕੀਆਂ ਜਿਹੜੀ ਲੱਗਦੀਆਂ ਨੇ ਬੜੀ ਪ੍ਰਾਈਵੇਟ ਅਫੇਅਰ ਉਹਨਾਂ ਦਾ ਹੁੰਦਾ ਹੈ। And similarly, you get across a lot of such examples in other parts of Punjab also. The interesting component, however, of this is also the way in which Sufism actually shapes in Punjab. ਇਸ ਕਰਕੇ ਪੰਜਾਬ ਦੀ case study ਬਾਕੀ ਇਲਾਕਿਆਂ ਤੋਂ ਸ਼ਾਇਦ ਥੋੜੀ ਵੱਖਰੀ ਵੀ ਹੈ। ਮੈਂ ਇੱਕ ਛੋਟਾ ਜਿਹਾ ਐਗਜ਼ਾਮਪਲ ਦੇ ਕੇ, ਥੋੜਾ ਲੰਬਾ ਹੈ, ਛੋਟਾ ਨਹੀਂ ਹੈ, ਥੋੜਾ ਜਿਹਾ ਐਗਜ਼ਾਮਪਲ ਇੱਕ ਦੇ ਕੇ ਮੈਂ ਗੱਲ ਕਰਦਾ। ਹੁਣ ਜਦੋਂ ਗੁਰੂ ਗੋਬਿੰਦ ਸਿੰਘ ਦੇ ਦੋ ਬੱਚੇ ਨਿਆਣੇ ਜਿਹੜੇ ਸ਼ੇਰ ਮੁਹੰਮਦ ਖਾਨ ਸਰਹਿੰਦ ਦੇ ਨਵਾਬ ਨੇ ਫੜ ਲਏ, ਤੇ ਨਵਾਬ ਸ਼ੇਰ ਮੁਹੰਮਦ ਖਾਨ ਉਹ ਹਾ ਦਾ ਨਾਰਾ ਦਿੰਦਾ ਹੈ, ਕਹਿੰਦਾ ਹੈ ਕਿ ਵੇਖੋ ਸਾਡਾ ਝਗੜਾ, ਕਿਉਂਕਿ ਨੇ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ ਦਾ ਨਵਾਬ ਮੁਗਲ ਦੇ ਨਾਲ ਹੀ ਲੜਦਾ ਰਿਹਾ ਹੈ ਸਿੱਖਾਂ ਦੇ ਖਿਲਾਫ। ਪਰ ਜਦੋਂ ਬੱਚੇ ਫੜੇ ਗਏ ਤਾਂ ਉਹਨੇ ਕਿਹਾ ਨਹੀਂ ਇਹ ਕੰਮ ਮਾੜਾ ਹੈ, ਇਹ ਤੁਸੀਂ ਨਹੀਂ ਕਰ ਸਕਦੇ। ਤੇ ਉਹ ਹਾ ਦਾ ਨਾਰਾ ਲੈਂਦਾ ਤੇ ਬੱਚੇ ਤਾਂ ਨਹੀਂ ਬਚਦੇ, ਪਰ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਤੁਹਾਡੀ ਨੀਂਹ ਹਮੇਸ਼ਾ ਯਾਨੀ ਰੂਟਸ ਵਿਲ ਆਲਵੇਜ਼ ਬੀ ਅਲਾਈਵ, ਰਿਮੇਨ। ਤੇ ਇਹਦੇ ਕਰਕੇ ਬਹੁਤ ਵੱਡੀ ਤਾਦਾਦ ਦੇ ਵਿੱਚ ਇਸੇ ਨੈਰੇਟਿਵ ਨੂੰ ਯਾਦ ਕਰਦੇ ਹਿੰਦੂ ਤੇ ਸਿੱਖ ਦੋਵੇਂ ਮਲੇਰਕੋਟਲਾ ਦੀ ਦਰਗਾਹ ਤੇ ਜਾਂਦੇ ਨੇ। ਇਹ ਮੈਂ ਮਤਲਬ ਕਿਉਂਕਿ ਸਰਵੇ ਕੀਤਾ ਸੀਗਾ, ਮਤਲਬ ਜਿਹੜੇ ਸਿੱਖ ਉੱਥੇ ਆਉਂਦੇ ਨੇ, ਜਿਹੜੇ ਹਿੰਦੂ ਉੱਥੇ ਆਉਂਦੇ ਨੇ, ਉਹਨਾਂ ਦੇ ਪੁੱਛਿਆ ਕਿ ਮਤਲਬ ਵਾਟ ਇਜ਼ ਇਟ, ਵਾਈ ਡੂ ਯੂ ਕਮ ਹੇਅਰ, ਸਾਰੇ ਇੱਕੋ ਹੀ ਹਾ ਦੇ ਨਾਰੇ ਦੀ ਗੱਲ ਕਰਦੇ ਨੇ। ਐਂਡ ਸੋ ਵਾਟ ਆਈ ਐਮ ਟਰਾਈਂਗ ਟੂ ਸੇ ਇਜ਼ ਕਿ ਸਿੱਖਾਂ ਦਾ ਕਿਸੇ ਦਰਗਾਹ ਤੇ ਜਾਣਾ ਉਹ ਯੂਜਲੀ ਅਸੀਂ ਮਤਲਬ ਮਿਰਕਲ ਨਾਲ ਐਸੋਸੀਏਟ ਕਰਦੇ ਹਾਂ, ਅਸੀਂ ਫੇਥ ਐਸੋਸੀਏਸ਼ਨ ਨਾਲ ਐਸੋਸੀਏਟ ਕਰਦੇ ਨੇ, ਪਰ ਇਸ ਕੇਸ ਦੇ ਵਿੱਚ ਉਹ ਹੈ ਨਹੀਂ, ਉਹ ਕਹਾਣੀ ਕੁਝ ਹੋਰ ਹੈ। ਯਾਨੀ ਡੀਪ ਐਸੋਸੀਏਸ਼ਨ ਜਿਹਨੂੰ ਅਸੀਂ ਐਂਟੋਨੀਓ ਗ੍ਰੈਮਸੀ ਕਹਿੰਦੇ ਆਰਗੈਨਿਕ ਹੈ ਨਾ, ਉਹਦਾ ਮੈਨੀਫੈਸਟੇਸ਼ਨ ਆਰਗੈਨਿਕ ਹੈ ਨਾ, ਇਟਸ ਅ ਥੈਂਕਸ ਗਿਵਿੰਗ ਅੰਗਰੇਜ਼ੀ ਦੇ ਵਿੱਚ ਅਸੀਂ ਕਹਿ ਦਈਏ, ਜਿਹਦੇ ਕਰਕੇ ਜਾਂਦੇ ਨੇ। ਇੱਕ ਹੋਰ ਬੜਾ ਇੰਟਰਸਟਿੰਗ ਐਗਜ਼ਾਮਪਲ ਹੈ, ਜੇ ਤੁਸੀਂ ਪਟਿਆਲੇ ਦੇ ਨੇੜੇ, ਤੁਹਾਡੇ ਸ਼ਹਿਰ ਦੇ ਨੇੜੇ ਇੱਕ ਪਿੰਡ ਹੈ ਘੜਾਮ, ਉੱਥੇ ਇੱਕ ਬੜੀ ਇੰਟਰਸਟਿੰਗ ਸ਼ਰਾਈਨ ਹੈ ਘੜਾਮ ਸ਼ਰੀਫ, ਤੇ ਉਹਦੀ ਕਹਾਣੀ ਵੀ ਇਸੇ ਤਰ੍ਹਾਂ ਬੜੀ ਰੋਚਕ ਹੈ। ਉਹ ਵੈਸੇ ਤਾਂ ਮੁਸਲਮਾਨ ਡੋਮੀਨੇਟਿਡ ਪਿੰਡ ਸੀਗਾ, ਪਰ ਉਹਦੇ ਪੀਰ ਦੀ ਕਹਾਣੀ ਬੜੀ ਇੰਟਰਸਟਿੰਗ ਹੈ। ਇੱਕ ਦਿਨ ਉਹ ਸਜਦਾ ਕਰ ਰਿਹਾ ਤੇ ਵੈਸਟ ਦੀ ਤੌਰ ਮਤਲਬ ਵੈਸਟ ਦੀ ਥਾਂ ਈਸਟ ਵੱਲ ਵੇਖ ਕੇ ਸਜਦਾ ਕਰਨ ਲੱਗ ਪੈਂਦਾ, ਤੇ ਉਹਦੇ ਮੁਰੀਦ ਕਹਿੰਦੇ ਪਾਗਲ ਹੋ ਗਿਆ ਪੀਰ ਲੱਗਦਾ ਹੈ ਨਾ, ਮੈਂਟਲ ਬੈਲੈਂਸ ਖੋ ਦਿੱਤਾ ਉਹਨੇ। ਤੇ ਪੀਰ ਨੂੰ ਉਹ ਕਹਿੰਦੇ ਨੇ ਕੀ ਗੱਲ ਹੈ ਕਿ ਤੂੰ ਪੁੱਠੀ ਥਾਂ ਕਿਸ ਤਰ੍ਹਾਂ, ਵਾਈ ਆਰ ਯੂ ਪ੍ਰੇਇੰਗ ਇਨ ਦ ਆਪੋਜ਼ਿਟ ਡਾਇਰੈਕਸ਼ਨ। ਉਹ ਪੀਰ ਕਹਿੰਦਾ ਨਹੀਂ ਜੀ, ਨਵਾਂ ਸੂਰਜ ਉਗਿਆ ਹੈ ਈਸਟ ਦੀ ਤਰਫ, ਇਸ ਕਰਕੇ ਮੈਂ ਉੱਥੇ ਮੂੰਹ ਕਰਕੇ ਸਜਦਾ ਕਰ ਰਿਹਾ। ਤੇ ਉਹ ਕਹਿੰਦਾ ਕਿ ਮੈਂ ਡੈਮੋਨਸਟ੍ਰੇਟ ਕਰਦਾ, ਤੇ ਆਪਣੇ ਮੁਰੀਦਾਂ ਨੂੰ ਫੜ ਕੇ ਉਹ ਲੈ ਕੇ ਜਾਂਦਾ ਪਟਨਾ, ਜਿੱਥੇ ਗੁਰੂ ਗੋਬਿੰਦ ਸਿੰਘ ਦਾ ਜਨਮ ਹੁੰਦਾ। ਤੇ ਉਹ ਹਿੰਦੂ ਔਰ ਮੁਸਲਮਾਨ ਦੇ ਪਰਿਵਾਰ ਤੋਂ ਖੀਰ ਦੇ 2 ਕਟੋਰੇ ਲੈ ਕੇ ਜਾਂਦਾ ਹੈ, ਤੇ ਬਾਲ ਗੋਬਿੰਦ ਯਾਨੀ ਕਿ ਜਿਹੜੇ ਕਿ ਹਲੇ ਗੁਰੂ ਨਹੀਂ ਨੇ, ਉਹਨਾਂ ਨੂੰ ਪ੍ਰੈਜ਼ੈਂਟ ਕਰਦਾ। ਤੇ ਜਦੋਂ ਬੱਚਾ ਦੋਵੇਂ ਸਕੋਰੀਆਂ ਤੇ ਹੱਥ ਰੱਖ ਦਿੰਦਾ ਤਾਂ ਪੀਰ ਕਹਿੰਦਾ ਇਹ ਹਿੰਦੂਆਂ ਤੇ ਮੁਸਲਮਾਨਾਂ ਦਾ ਕੀ ਰੱਖਿਆ ਕਰੇਗਾ, ਪ੍ਰੋਟੈਕਟ ਕਰੇਗਾ। ਤੇ ਫਿਰ ਪੀਰ ਕਹਿੰਦਾ ਕਿ ਜਦੋਂ ਤੁਸੀਂ, ਮੈਂ ਤਾਂ ਬੁੱਢਾ ਹੋ ਗਿਆ, ਹੁਣ ਜਦੋਂ ਤੁਸੀਂ ਵੱਡੇ ਹੋ ਜਾਓਗੇ ਤੇ ਤੁਸੀਂ ਮੈਨੂੰ ਮਿਲਣ ਆਣਾ। ਤੇ ਕਹਾਣੀ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜਦੋਂ ਪੰਜਾਬ ਆਉਂਦੇ ਨੇ, ਉਹ ਭਿੱਖਮ ਸ਼ਾਹ ਨੂੰ ਜਿਹੜੇ ਮਿਲਣ ਜਾਂਦੇ ਨੇ, ਤੇ ਜਿਹੜਾ ਸਪੌਟ ਐਸੋਸੀਏਟਡ ਹੈ ਦੋਨਾਂ ਦੇ ਮਿਲਣ ਤੇ ਉਹਨੂੰ ਗੁਰਦੁਆਰਾ ਮਿਲਾਪਸਰ ਦੇ ਤੌਰ ਤੇ ਕਮੈਮੋਰੇਟ ਕੀਤਾ ਜਾਂਦਾ ਹੈ। ਉਹ ਲੋਕਲ ਗੁਰਦੁਆਰਾ ਮੈਨੇਜਿੰਗ ਕਮੇਟੀ ਨਹੀਂ ਬਣਾਇਆ ਹੋਇਆ ਉੱਥੇ ਪਿੰਡ ਦੀ। ਨਾਓ ਇੰਟਰਸਟਿੰਗ ਕਹਾਣੀ, ਮਤਲਬ ਤੁਹਾਨੂੰ ਮੈਂ ਕਹਿਣ ਦੀ ਇਹ ਕੋਸ਼ਿਸ਼ ਕਰ ਰਿਹਾ ਕਿ ਐਸੋਸੀਏਸ਼ਨ, ਹੁਣ ਬੜੀ ਤਾਦਾਦ ਦੇ ਵਿੱਚ ਉੱਥੇ ਸ਼ਰਾਈਨ ਦੇ ਉੱਤੇ ਸਿੱਖ ਜਾਂਦੇ ਨੇ, ਉੱਥੇ ਜੱਟ ਸਿੱਖ ਜਾਂਦੇ ਨੇ। ਉਹ ਮਤਲਬ ਪਰ ਸ਼ਰਾਈਨ ਦਾ ਜਿਹੜਾ ਕੇਅਰਟੇਕਰ ਹੈ ਉਹ ਕੁਮਹਾਰ ਹੈ। ਉਹ ਕੱਲਾ ਸੂਤਰਧਾਰ ਸੀਗਾ ਜਿਹੜਾ ਕਿ ਪ੍ਰੀ ਤੇ ਪੋਸਟ ਪਾਰਟੀਸ਼ਨ ਜਿਹੜੀ ਸਟੋਰੀ ਹੈ ਉਹ ਉਹਨੂੰ ਕਨੈਕਟ ਕਰਦਾ ਹੈ, ਕਿਉਂਕਿ ਪਿੰਡਾਂ ਮੋਟੇ ਜ਼ਮੀਂਦਾਰ ਉਸ ਪਿੰਡ ਦੇ ਮੁਸਲਮਾਨ ਸੀਗੇ, ਤੇ ਜਦੋਂ ਪਾਰਟੀਸ਼ਨ ਹੋਇਆ ਜਿਹੜੇ ਉੱਥੇ ਰਹਿ ਗਏ ਉਹ ਸਿਰਫ ਲੋਅਰ ਕਾਸਟ ਅਮੰਗ ਹਿੰਦੂਸ ਸੀਗੇ ਜਾਂ ਸਿੱਖ ਸੀਗੇ। ਉਹੀ ਸੂਤਰਧਾਰ ਨੇ ਉਸ ਸਟੋਰੀ ਦਾ। ਤੇ ਉਹ ਜਿਹੜੇ ਜਦੋਂ ਪੂਰੀ ਸ਼ਰਾਈਨ ਪ੍ਰੈਕਟਿਸ ਨੂੰ ਸ਼ੁਰੂ ਕਰਦੇ ਨੇ, ਉਹਨਾਂ ਤੋਂ ਹੀ ਪਰਿਵਾਰ ਤੋਂ ਹੁਣ ਉਧਰ ਦੇ ਕੇਅਰਟੇਕਰ ਨੇ। ਤੇ ਸਾਲਾਨਾ ਇਹ ਮਤਲਬ ਰਿਵਾਜ ਹੈ ਕਿ
ਜਿਹੜਾ ਪਿਲਗ੍ਰਿਮ ਗੁਰਦੁਆਰੇ ਜਾਏਗਾ ਉਹ ਦਰਗਾਹ ਤੇ ਜਾਏਗਾ, ਜਿਹੜਾ ਦਰਗਾਹ ਤੇ ਜਾਏਗਾ ਉਹ ਗੁਰਦੁਆਰੇ ਜਾਏਗਾ, ਮਿਲਾਪਸਰ ਜਾਏਗਾ। ਔਰ ਇਹਦੇ ਉੱਤੇ ਵੀ ਹੁਣ ਤੁਹਾਡੇ ਦੂਜੇ ਸਵਾਲ ਦਾ ਜਵਾਬ ਦੇ ਰਿਹਾ, ਜਿਹਦੇ ਵਿੱਚ ਤੁਸੀਂ ਕੌਨਫਲਿਕਟ ਦੀ ਵੀ ਗੱਲ ਕੀਤੀ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਉੱਥੇ ਸਿੱਖ ਜਾਂਦੇ ਨੇ ਤੇ ਹਿੰਦੂ ਜਾਂਦੇ ਨੇ, ਕਿਉਂਕਿ ਮੁਸਲਮਾਨ ਤਾਂ ਹੈਗੇ ਨਹੀਂ। ਤੇ ਉੱਥੇ ਉਹਨਾਂ ਨੇ ਦੋ ਕਮਰਿਆਂ ਦੇ ਵਿੱਚ, ਇੱਕ ਕਮਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਰੱਖੀ ਹੋਈ ਹੈ ਤੇ ਇੱਕ ਕਮਰੇ ਦੇ ਵਿੱਚ ਰਮਾਇਣ ਰੱਖੀ ਹੋਈ ਹੈ ਨਾ। ਤੇ ਅਸੀਂ ਪੁੱਛਿਆ ਜੀ ਕਿਉਂ ਰੱਖੀ ਹੋਈ ਹੈ ਜੀ? ਕਿਉਂਕਿ ਹਿੰਦੂ ਤੇ ਸਿੱਖ ਉੱਥੇ ਆਉਂਦੇ ਨੇ, ਉਹਨਾਂ ਦੀ ਰਿਲੀਜੀਅਸ ਐਸੋਸੀਏਸ਼ਨ ਸੈਂਟੀਮੈਂਟਸ ਦੇ ਤੌਰ ਤੇ ਰੱਖੇ ਹੋਏ ਨੇ। ਤੇ SGPC ਨੇ ਇਹਦੇ ਤੇ ਆਬਜੈਕਟ ਕੀਤਾ ਕਿ ਬਈ ਤੁਸੀਂ ਗ੍ਰੰਥ ਸਾਹਿਬ ਦਰਗਾਹ ਦੇ ਵਿੱਚ ਕਿੱਦਾਂ ਰੱਖ ਸਕਦੇ ਹੋ, ਤੇ ਦਰਵਾਜ਼ਾ ਵੀ ਅੰਦਰ ਵਾਲੇ ਪਾਸੇ ਖੁੱਲਿਆ ਹੋਇਆ। Now, you are presented with a very difficult situation. You have a very important oral lore which deeply associates the peer with Guru Gobind Singh, and it's an accepted lore. You can't discredit it, but you have a dominant discourse of Sikh tradition ਜਿਹਦੇ ਵਿੱਚ ਕਹੋਗੇ ਕਿ ਗ੍ਰੰਥ ਸਾਹਿਬ ਇੱਥੇ ਨਹੀਂ ਰੱਖੀ ਜਾ ਸਕਦੀ, ਗੁਰੂ ਗ੍ਰੰਥ ਸਾਹਿਬ ਇੱਥੇ ਨਹੀਂ ਰੱਖੀ ਜਾ ਸਕਦੀ। ਤੇ ਉਹ ਦਰਗਾਹ ਕੀ ਕਰਦੀ ਹੈ, ਕਹਿੰਦੀ ਜੀ ਅਸੀਂ ਦਰਵਾਜ਼ਾ ਇਹਦਾ ਬਾਹਰ ਵਾਲੇ ਪਾਸੇ ਖੋਲ ਦਿੰਦੇ ਹਾਂ ਕਿ ਸੰਗਤ ਬਾਹਰੋਂ ਵੀ ਇਹਨੂੰ ਐਕਸੈਸ ਕਰ ਦਿੱਤੇ, ਉਹਦੇ ਨਾਲ ਇਹ ਕੰਟਰੋਵਰਸੀ ਰਿਜ਼ੋਲਵ ਹੋ ਜਾਂਦੀ ਹੈ। So there is definitely, there are certain junctures where some of these such conflicts do emerge. एक वक्री direction will strong, yani ki, as I'm saying, the organic articulation is so strong that you can't really permanently alter this place as such. It might happen, I don't know, over a long period of time, mainu nahi pata, hai na, main nahi das sakda. But and you find these set of narratives in all parts of Punjab. Example to example, there were all kinds of stories that I can keep telling. But you get these examples at all places. There has been huge resistance to alter these spaces, particularly those which have been classified broadly as Gurdwaras. We know it. ਉਹ ਬਦਲੇ ਨੇ over a period of time. ਉਹਨਾਂ ਦੀ ritual practices ਬਦਲੀਆਂ ਨੇ, ਖਾਸ ਤੌਰ ਤੇ ਸ਼੍ਰੀ ਚੰਦ ਜਾਂ ਯੂ ਕਹੋ ਜੀ ਬੇਦੀਆਂ ਦੇ ਨਾਲ ਐਸੋਸੀਏਟਡ ਜਿਹੜੇ ਗੁਰਦੁਆਰੇ ਰਹੇ ਨੇ। ਇਹ ਤੁਹਾਨੂੰ ਬਾਬਾ ਨਾਨਕ, ਡੇਰਾ ਬਾਬਾ ਨਾਨਕ ਦੇ ਵਿੱਚ ਵੀ ਤੁਹਾਨੂੰ ਚੇਂਜ ਹੁੰਦੇ ਹੋਏ ਦਿਸਦੇ ਨੇ ਉਹਨਾਂ ਦੀ ਰਿਚੁਅਲ ਪ੍ਰੈਕਟਿਸ, ਕਿਉਂਕਿ SGPC has over a period of time taken over. But then in the case of Sufi saint shrines, there does seem to be a sense of continuity and what you call practice बेसिक जो रिचुअल प्रैक्टिस ने वो कंटिन्यू रहने, लंगर लाया जाएगा सारी, मतलब इनफैक्ट तुसी नैरेटिव नोट करोगे तो हर एक श्राइन जी दा नैरेटिव मैं नोट किया, वो कहणगे जी आजादी तो बाद लंगर दोबारा कदों शुरू होया। दैट विल बी एन इंपॉर्टेंट क्वेश्चन, है ना, लंगर दोबारा कदों शुरू होया, है ना। ते these are components ਜਿਹੜੇ ਕਿ ਹਾਈਲਾਈਟ ਕਰਦੇ ਨੇ ਕਿ how associations continue despite the disruptions of partition। ਤੇ ਇਸ ਕਰਕੇ ਜਦੋਂ ਉਹ ਗੱਲ ਤੁਸੀਂ ਕਹਿ ਰਹੇ ਸੀ ਕਿ ਇੱਕ ਤਰਫ ਸਿੱਖ ਸੈਂਸਿਬਿਲਿਟੀ ਹੈ, ਇੱਕ ਤਰਫ ਦਰਗਾਹ ਦਾ ਕੁਐਸਚਨ ਹੈ, this become resolved because, as I'm saying, oral lore is very strong and the dominant narrative can't slow easily disrupt it, and which is equally respectable। ਇਹ ਤਾਂ ਕਾਫੀ ਕੰਮ ਹੋਰ ਵੀ ਹੋਏ ਨੇ, ਮੈਂ ਉਹ ਡਿਟੇਲ ਤੇ ਨਹੀਂ ਜਾਵਾਂਗਾ, ਬਟ ਜਿਹੜੇ ਕਿ ਸਿੱਖ ਕੰਟੈਕਸਟ ਦੇ ਵਿੱਚ ਵੀ ਨੇ, ਬਟ ਮੈਂ ਫੋਕਸ ਇੱਥੇ ਸੂਫੀ ਸ਼ਰਾਈਨਸ ਤੇ ਕਰ ਰਿਹਾ, ਤਾਂ ਉੱਥੇ ਲਿਮਿਟ ਕਰ ਰਿਹਾ। ਐਂਡ ਦੇਅਰਫੋਰ ਕਨਫਲਿਕਟ ਜ਼ਰੂਰ ਹੈ। ਇਸੇ ਕਰਕੇ ਹੀ ਜਦੋਂ ਮਿਲੀਟੈਂਸੀ ਦੀ ਮੂਵਮੈਂਟ, ਤੁਸੀਂ ਬਿਲਕੁਲ ਠੀਕ ਕਹਿ ਰਹੇ ਸੀ ਕਿ 12 ਸਾਲ ਮਿਲੀਟੈਂਸੀ ਮੂਵਮੈਂਟ ਰਹੀ, ਤੇ ਉਸ ਦੌਰਾਨ ਜਿਵੇਂ ਲੰਗਿਆਣੇ ਦਾ ਮੇਰੇ ਕੋਲ ਨੈਰੇਟਿਵ ਹੈ, ਇਹ ਕਿਹਾ ਗਿਆ ਕਿ ਕਿਉਂਕਿ ਇਹ ਮੁਸਲਮਾਨਾਂ ਦੀ ਪ੍ਰੈਕਟਿਸ ਹੈ, ਇੱਥੇ ਸਿੱਖ ਕਿਉਂ ਜਾਂਦੇ ਨੇ, ਕਿਉਂਕਿ ਸਿੱਖ ਇੱਥੇ ਜਾਂਦੇ ਨੇ, ਇਸ ਕਰਕੇ ਉਧਰ ਦੇ ਜਿਹੜੇ ਕੇਅਰਟੇਕਰ ਨੇ ਸੀਗੇ, ਨਾਂ ਭੁੱਲ ਗਿਆ ਮੈਂ, ਸੋਨੀ ਸੀਗੇ, ਉਹਨਾਂ ਨੂੰ ਗੋਲੀ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ, ਕਿਉਂਕਿ ਹੀ ਰਿਫਿਊਜ਼ ਟੂ ਸਟਾਪ ਸ਼ਰਾਈਨ ਪ੍ਰੈਕਟਿਸ। ਉਹਨਾਂ ਨੇ ਕਿਹਾ ਨਹੀਂ, ਇਹ ਤਾਂ 300 ਸਾਲਾਂ ਤੋਂ ਇਹ ਸ਼ਰਾਈਨ ਬਣੀ ਹੈ, ਇਹਨੂੰ ਬਣਾਉਣ ਵਾਲੇ ਜੱਟ ਸਿੱਖ ਸੀਗੇ, ਤੇ ਇਹਨੂੰ ਕੇਅਰਟੇਕਰ ਮੈਂ ਹੈਗਾ, ਇੱਥੇ ਹਿੰਦੂ ਸਿੱਖ ਸਾਰੇ ਆਉਂਦੇ ਨੇ, ਤੇ ਮੈਂ ਇਸ ਤਰ੍ਹਾਂ ਕਿੱਦਾਂ ਬੰਦ ਕਰਦਾ। ਪਰ ਵੀ ਡੂ ਕਮ ਅਕ੍ਰੋਸ ਸੱਚ ਜੰਕਚਰਸ। ਇੱਦਾਂ ਦੇ ਹੀ ਸਾਨੂੰ ਐਗਜ਼ਾਮਪਲ ਰੋਪੜ ਦੇ ਵਿੱਚ ਜਿਹੜੀ ਇੱਕ ਹੋਰ ਸ਼ਰਾਈਨ ਹੈ, ਮਾਣਕਪੁਰ ਸ਼ਰੀਫ, ਉੱਥੇ ਵੀ ਮਿਲਦਾ ਹੈ, ਜਿੱਥੇ ਬੰਬ ਧਮਾਕੇ ਕੀਤੇ ਗਏ, ਉਹਨਾਂ ਦੇ ਜਿਹੜੇ ਕਿ ਸਰਵਿਸ ਪ੍ਰੋਵਾਈਡ ਕਰ ਰਹੇ ਸੀਗੇ ਮਜ਼ਹਬੀ ਸਿੱਖ ਉੱਥੇ ਕੰਮ, ਤੇ ਉਹਨਾਂ ਨੂੰ ਗੋਲੀ ਨਾਲ ਮਾਰਿਆ ਗਿਆ। ਯੂ ਡੂ ਕਮ ਅਕ੍ਰੋਸ ਅ ਲੋਟ ਆਫ ਸੱਚ ਐਗਜ਼ਾਮਪਲਸ। ਬਟ ਮਜ਼ੇਦਾਰ ਗੱਲ ਇਹ ਹੈ ਕਿ
ਪੰਜਾਬ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੂਫੀ ਸ਼ਰਾਈਨ ਬਣੀਆਂ, ਨਵੀਆਂ ਸੂਫੀ ਸ਼ਰਾਈਨ ਬਣੀਆਂ, ਇੱਕ ਤਾਂ ਹੈਗੀ ਨਾ ਜਿਹੜੀ ਪੁਰਾਣੀਆਂ ਚੱਲਦੀ ਆ ਰਹੀਆਂ ਨੇ, ਪੰਜਾਬ ਦੇ ਵਿੱਚ ਨਵੀਆਂ ਸੂਫੀ ਸ਼ਰਾਈਨ ਜਿਹੜੀਆਂ ਬਣੀਆਂ ਨੇ ਜਿਨ੍ਹਾਂ ਦੀ ਤਾਦਾਦ ਅਣਗਿਣਤ ਹੈ, ਉਹ ਮਿਲੀਟੈਂਸੀ ਦੇ ਇਮੀਡੀਏਟਲੀ ਬਾਅਦ ਬਣਦੀ ਹੈ। ਅਬੋਹਰ ਦਾ ਪੀਰਖਾਨਾ 1995, ਹਾਂ ਮੈਂ ਮਤਲਬ ਲੰਬੀ ਫਹਿਰਿਸਤ ਹੈ, ਜਿਵੇਂ ਤੁਸੀਂ ਦੇਖੋਗੇ ਕਿ ਨਵੀਆਂ ਨਵੇਂ ਤੁਹਾਡੇ ਅੰਮ੍ਰਿਤਸਰ ਦੇ ਕੋਲ ਮਖੂ ਹੈ, ਉਧਰ ਦੀ ਜਿਹੜਾ ਦਰਗਾਹ ਹੈ ਉੱਥੇ ਬਣਦੀ 1995। ਤੁਸੀਂ ਇਹ ਦੇਖੋਗੇ ਲੱਗੇਗਾ ਕਿ ਸ਼ਾਇਦ ਮਿਲੀਟੈਂਸੀ ਦੇ ਖਤਮ ਹੋਣ ਤੋਂ ਬਾਅਦ ਨਿਊ ਸੈਟ ਆਫ ਸ਼ਰਾਈਨਸ ਆਰ ਐਮਰਜਿੰਗ, ਹੈ ਨਾ, small, big, all kinds of shrines. It's kind of also a statement on, look, this is not the Punjab we envisioned, है ना? We are a different Punjab that we envisioned, है ना? वो एक critique ਦੇ ਤੌਰ ਤੇ ਵੀ, ਉਹ ਇੱਕ critique, ਹਾਂ ਉਹ critique ਦੇ ਤੌਰ ਤੇ ਵੀ ਸਾਨੂੰ ਲੱਗਦਾ ਹੈ ਕਿ ਉਹ ਕੁਝ ਕਹਿ ਰਹੀਆਂ ਨੇ, ਹੈ ਨਾ, ਕੁਝ there is a statement which is being made। ਤੇ ਮੈਂ ਪੁੱਛਿਆ ਜੀ ਪੈਸੇ ਕੌਣ ਦਿੰਦੇ ਨੇ ਬਣਾਉਣ ਲਈ, ਤਾਂ ਕਹਿੰਦੇ ਜੀ ਸੰਗਤ, ਜਿਹੜੀ ਸੰਗਤ ਉਹ ਸ਼ਹਿਰ ਪਿੰਡ ਗਾਂਵ ਜਿਹਦੀ ਵੀ ਸੰਗਤ ਹੈ ਉਹ ਸਾਰੀਆਂ ਸੰਗਤਾਂ ਉੱਥੇ ਪੈਸੇ ਦਿੰਦੀਆਂ ਨੇ, ਉਹ ਤਾਂ ਸੰਗਤਾਂ ਦੇ ਪੈਸੇ ਤੋਂ ਹੀ ਇਹ ਸਭ ਕੁਝ ਬਣਦਾ ਹੈ। ਕੋਈ ਜ਼ਮੀਨ ਦੇ ਦਿੰਦਾ ਹੈ ਤੇ ਕੋਈ ਪੈਸਾ ਦੇ ਦਿੰਦਾ ਹੈ ਨਾ, ਕੋਈ ਚੜਾਵਾ ਦੇ ਦਿੰਦਾ ਹੈ। ਤੇ ਜੇ ਤੁਸੀਂ ਮਲੇਰਕੋਟਲੇ ਜਾਓ ਤਾਂ ਉੱਥੇ ਤੁਹਾਨੂੰ ਵਰਲਡ ਆਫ ਪੰਜਾਬ ਦਿਸ ਜੇਗਾ ਨਾ, ਲੱਖਾਂ ਦੀ ਤਾਦਾਦ ਦੇ ਵਿੱਚ 3 ਦਿਨ ਜਿਹੜਾ ਮੇਲਾ ਲੱਗਦਾ ਹੈ, ਪੈਰ ਰੱਖਣ ਦੀ ਥਾਂ ਨਹੀਂ ਹੁੰਦੀ 3 ਦਿਨ, ਹੈ ਨਾ, ਲੱਖਾਂ ਦੀ ਤਾਦਾਦ ਵਿੱਚ ਲੋਕ ਆਉਂਦੇ ਨੇ। ਤੇ ਉਹ ਐਸੋਸੀਏਸ਼ਨ ਹਲੇ ਵੀ ਕਾਇਮ, ਸ਼ਿਫਟ ਜ਼ਰੂਰ ਹੈ, ਬਿਲਕੁਲ ਹੈ, ਮੈਂ ਇਹ ਮੰਨਦਾ, ਇਹ ਵੀ ਗੱਲ ਮੈਂ ਮੰਨਦਾ ਕਿ ਦੇਰ ਇਜ਼ ਡੈਫੀਨੇਟਲੀ ਅ ਸ਼ਿਫਟ। ਇੱਕ ਸ਼ਿਫਟ ਜਿਹੜਾ ਕਿ ਕਲੀਅਰਲੀ ਆਰਟੀਕੂਲੇਟਡ ਮੈਨੂੰ ਦਿਸਿਆ ਇਹਨਾਂ ਸ਼ਰਾਈਨਸ ਦੇ ਵਿੱਚ, ਉਹ ਇਹ ਹੈ ਕਿ ਇੱਕ ਤਾਂ ਜਿਹੜਾ ਅਲੀਟ ਸੈਕਸ਼ਨ ਹੈ ਪਾਰਟਿਕੂਲਰਲੀ, ਉਹ ਜ਼ਰੂਰ ਡਿਸਟੈਂਸ ਹੋਇਆ ਹੈ ਲਿਟਰਰੀ, ਤੇ ਉਹ ਜ਼ਰੂਰ ਡਿਸਟੈਂਸ ਹੋਇਆ ਹੈ ਸ਼ਰਾਈਨਸ ਤੋਂ। ਪਰ ਮੈਂ ਉਹਦੇ ਵਿੱਚ ਖਾਸ ਤਰ੍ਹਾਂ ਦਾ ਇੰਟੈਲੀਜੈਂਸੀਆ ਦੀ ਗੱਲ ਕਰ ਰਿਹਾ। ਜੇ ਤੁਸੀਂ ਰੂਰਲ ਲੀਡ ਦੀ ਗੱਲ ਕਰੋਗੇ ਤਾਂ ਸ਼ਾਇਦ ਇਹ ਗੱਲ ਸਹੀ ਨਹੀਂ ਸਾਬਤ ਹੋਏਗੀ, ਕਿਉਂਕਿ ਰੂਰਲ ਲੀਡ ਤਾਂ ਅੱਜ ਵੀ ਸੇਕ੍ਰੇਟ ਸ਼ਰਾਈਨ ਦੇ ਵਿੱਚ ਜਾਂਦਾ ਹੀ ਜਾਂਦਾ ਹੈ ਨਾ, ਉਹਨੂੰ ਕੋਈ ਗੁਰੇਜ਼, ਉਹਦਾ ਕੋਈ ਖਾਸ ਗੁਰੇਜ਼ ਨਹੀਂ ਹੈਗਾ। ਹਾਲਾਂਕਿ ਉਹ ਪ੍ਰੈਸ਼ਰਸ ਨੇ, ਇੱਕ ਡੋਮੀਨੈਂਟ ਜਿਹੜੀ ਅੰਡਰਸਟੈਂਡਿੰਗ, ਰਿਲੀਜੀਅਸ ਅੰਡਰਸਟੈਂਡਿੰਗ ਹੈ, ਉਹਦੇ ਪ੍ਰੈਸ਼ਰਸ ਨੇ, ਉਹ ਸਿੱਖ ਪੱਖ ਤੋਂ ਵੀ ਨੇ, ਉਹ ਹਿੰਦੂ ਪੱਖ ਤੋਂ ਵੀ ਨੇ, ਹੈ ਨਾ, ਦੋਨੋਂ ਤਰਫ ਤੁਹਾਨੂੰ ਇਹ ਪ੍ਰੈਸ਼ਰਸ ਦਿਸਦੇ ਨੇ। ਪਰ ਫਿਰ ਵੀ ਸ਼ਰਾਈਨ ਪ੍ਰੈਕਟਿਸਿਸ ਜਿਹੜੀਆਂ ਨੇ ਖਤਮ ਨਹੀਂ ਹੋਈਆਂ, ਸਗੋਂ ਉਹ ਫਲੀਆਂ ਫੁਲੀਆਂ ਹੀ ਹੈ। ਇਸ ਕਰਕੇ ਉਹ ਪੋਲੀਟੀਕਲ ਇਕਨੋਮੀ ਆਰਗੂਮੈਂਟ ਹੈ ਨਾ, ਉਹ ਮੈਂ ਤਾਂ ਇਸ ਕਰਕੇ ਵਕਫ ਬੋਰਡ ਦੇ ਪੋਸਟ ਵਕਫ ਬੋਰਡ ਦੀ ਗੱਲ ਕਰ ਰਿਹਾ, ਨਵੀਆਂ ਸ਼ਰਾਈਨਸ ਦੀ ਵੀ ਗੱਲ ਕਰ ਰਿਹਾ, ਪਰ ਉਹ ਇੱਕ ਨਵਾਂ ਕੰਟੈਕਸਟ ਲੈ ਕੇ ਆਉਂਦੀਆਂ ਨੇ। ਲੈਂਗੁਏਜ ਆਰਟੀਕੂਲੇਸ਼ਨ ਜਦੋਂ ਤੱਕ ਗੱਲ ਹੈ, ਸਾਰੀਆਂ ਤੁਸੀਂ ਦੇਖੋਗੇ ਐ ਲੱਗੇਗਾ ਹੀ ਨਹੀਂ ਤੁਹਾਨੂੰ ਕਿ ਨਾਨ ਪੰਜਾਬੀ ਸਪੇਸ ਦੇ ਵਿੱਚ ਤੁਸੀਂ ਖੜੇ ਹੋ, ਪੂਰਾ ਆਰਟੀਕੂਲੇਸ਼ਨ ਪੰਜਾਬੀ ਦੇ ਵਿੱਚ ਹੀ ਹੈ। ਤੁਹਾਨੂੰ ਉਰਦੂ ਬਿਲਕੁਲ ਨਹੀਂ ਦਿਸੇਗੀ ਉੱਥੇ ਆਰਟੀਕੂਲੇਸ਼ਨ ਦੇ ਵਿੱਚ, ਕਿਉਂਕਿ ਇਹ ਸਮਝਣ ਦੀ ਜ਼ਰੂਰਤ ਹੈ ਕਿ ਜਿਹੜੀ ਹਿਸਟੋਰੀਕਲ ਸ਼ਰਾਈਨਸ ਨੇ, ਜਿਹਨੇ ਅਸੀਂ ਕਹਿੰਦੇ ਨੇ, ਜਿਵੇਂ ਮੈਂ ਕੜਾਮ ਸ਼ਰੀਫ ਦੀ ਗੱਲ ਕਰ ਰਿਹਾ ਹਾਂ, ਹਿਸਟੋਰੀਕਲ ਸ਼ਰਾਈਨਸ ਨੇ, ਉਹ ਤਾਂ ਇੱਕ ਖਾਸ ਜੰਕਚਰ ਦੇ ਵਿੱਚ ਚਿਸ਼ਤੀ ਸਾਹਿਬ ਦੀ ਟ੍ਰੈਡੀਸ਼ਨ ਦੇ ਨਾਲ ਬਣ ਰਹੀਆਂ ਨੇ। ਉਹਨਾਂ ਦੇ ਵਿੱਚ ਇਫ ਯੂ ਲੁੱਕ ਐਟ देयर ਲਿਟਰੇਚਰ, ਜਿਵੇਂ ਪਾਕ-ਪੱਟਨ ਦੀ ਗੱਲ ਕਰਾਂਗੇ ਤਾਂ ਬਾਬਾ ਫਰੀਦ ਦੀ ਬਹੁਤ ਸਾਰੀ ਕੰਪੋਜੀਸ਼ਨ ਤੁਹਾਨੂੰ ਪਰਸ਼ੀਅਨ ਲੈਂਗੁਏਜ ਦੇ ਵਿੱਚ ਵੀ ਕੰਪਾਈਲ ਹੁੰਦੀਆਂ ਦਿਸਦੀਆਂ ਨੇ, ਹਨਾ। ਉਰਦੂ ਦਾ ਸਰਕੂਲੇਸ਼ਨ ਵੀ ਤੁਹਾਨੂੰ ਹਿਸਟੋਰੀਕਲ ਸ਼ਰਾਈਨਸ ਦੇ ਵਿੱਚ ਕਦੇ ਕਦੇ ਦਿਸ ਜਾਂਦਾ ਹੈ। ਬਟ ਇਨ ਟਰਮਸ ਆਫ, ਔਰ ਹੁਣ ਇਹ ਜਿਹੜੀ ਡਿਬੇਟ ਹੈ, ਹਾਲਾਂਕਿ ਮੈਂ ਕਹਾਂਗੀ ਕਿ ਇਹ ਸਕ੍ਰਿਪਟ ਦੀ ਡਿਬੇਟ ਹੈ ਨਾ, ਕਿ ਬਟ ਲੈਂਗੁਏਜ ਦਾ ਜਦੋਂ ਆਰਟੀਕੂਲੇਸ਼ਨ ਤੁਸੀਂ ਦੇਖੋਗੇ, ਉਹ ਲੈਂਗੁਏਜ ਦਾ ਆਰਟੀਕੂਲੇਸ਼ਨ ਇਨ ਟਰਮਸ ਆਫ ਪ੍ਰੈਕਟਿਸ ਉਹ ਪੰਜਾਬੀ ਹੀ ਹੈ, ਉਹ ਮੀਡੀਅਮ ਉਹ ਪੰਜਾਬੀ ਹੀ ਹੈ। ਇਸ ਕਰਕੇ ਉਹ ਮੈਂ ਗੱਲ ਇਸ ਕਰਕੇ ਵੀ ਕਹਿ ਰਿਹਾ ਕਿਉਂਕਿ ਜਿਹੜੀ ਸਪੇਸਿਸ ਦੇ ਵਿੱਚ ਲੋਕੇਟਡ ਨੇ ਸ਼ਰਾਈਨਸ, ਉਹ ਲਿਵਡ ਸਪੇਸਿਸ ਨੇ, ਉਹ ਪੰਜਾਬੀ ਸਪੇਸਿਸ ਨੇ, ਉਹਨਾਂ ਤੋਂ ਹੀ ਉਹ ਬਾਹਰ ਨਿਕਲਦੀਆਂ ਨੇ ਤੇ ਉਹਨਾਂ ਨੂੰ ਹੀ ਉਹ ਆਰਟੀਕੂਲੇਟ ਕਰਦੀਆਂ ਨੇ। ਤੇ ਇੱਕ ਬੜੀ ਇੰਟਰਸਟਿੰਗ ਰੋਚਕ ਚੀਜ਼ ਜਿਹੜੀ ਮੈਨੂੰ ਦੱਸਦੀ ਸੀ ਕਿ ਮੰਡਾਲੀ ਸ਼ਰੀਫ ਦੇ ਵਿੱਚ ਤੇ ਉਹਨਾਂ ਦੀ ਸਿਸਟਰ ਸ਼ਰਾਈਨ ਦੇ ਵਿੱਚ ਨੁਸਰਤ ਫਤਿਹ ਅਲੀ ਖਾਨ ਵਾਸ ਆਲਵੇਜ਼, ਜਦੋਂ ਵੀ ਮੈਂ ਵਿਜ਼ਿਟ ਕੀਤਾ ਹੈ ਨਾ, ਉੱਥੇ ਪਲੇ ਕੀਤਾ ਜਾਂਦਾ ਹੈ ਨਾ, ਇਟਸ rekindles what the pre-partition ਪੰਜਾਬ is। ਤੇ ਜਿਹੜੇ ਕਹਿੰਦੇ ਨੇ ਕਿ ਫਤਿਹ ਅਲੀ ਖਾਨ, ਨੁਸਰਤ ਫਤਿਹ ਅਲੀ ਖਾਨ ਇੱਕੋ ਹੀ ਵਾਰ, 1 ਜਾਂ 2 ਵਾਰੀ ਭਾਰਤ ਆਏ ਜਾਂ ਉਸ ਤੋਂ ਵੱਧ ਨਹੀਂ ਆਏ, ਪਰ ਉਹਨਾਂ ਦੇ ਨਾਂ ਤੋਂ ਬਾਵਜੂਦ ਵੀ ਉਹਨਾਂ ਦਾ ਜਿਹੜਾ ਕਵਾਲੀਆਂ ਸੀਗੀਆਂ, they were always there ਨਾ, ਉਹ ਕਦੇ ਵੀ they were never far, so Nusrat was never an alien therefore in Punjab। ਤੇ ਜਿਹੜਾ ਤੁਹਾਡਾ ਸਵਾਲ ਕੇਅਰਟੇਕਰ ਤੇ ਗੱਦੀ ਨਸ਼ੀਨਾ ਤੇ ਸੀਗਾ, ਮੈਂ ਉਹ ਮਿਕਸ ਕਰਕੇ ਇਸੇ ਕਰਕੇ ਲਈ ਯੂਜ਼ ਕਰਦਾ ਕਿਉਂਕਿ ਉਹ ਜਿਹੜੀ ਫਾਰਮਲ ਰਿਚੁਅਲ ਐਸੋਸੀਏਸ਼ਨ ਸੀਗੀ ਨਾ, ਜਿਹੜੀ ਤੁਹਾਨੂੰ ਮੰਡਾਲੀ ਦੇ ਵਿੱਚ ਦਿਸਦੀ ਹੈ, ਹਾਲਾਂਕਿ ਉਹ ਬਾਕੀ ਥਾਵਾਂ ਤੇ ਨਹੀਂ ਦਿਸਦੀ, ਹੈ ਨਾ। ਮਤਲਬ ਜਿਹੜੀ ਤੁਸੀਂ ਪਰਿਵਾਰ ਦੇ ਵਿੱਚ ਜਿਹੜੀ ਸਕਸੈਸ਼ਨ ਤੁਸੀਂ ਖਲੀਫਾ ਗੱਦੀ ਨਸ਼ੀਨੀ ਦੇ ਤੌਰ ਤੇ ਦੇਖਦੇ ਹੋ, ਉਹ ਤੁਹਾਨੂੰ
ਫਾਰਮਲੀ ਹੁਣ ਜਿਹੜੀ ਉੱਤੇ ਨਵੀਆਂ ਰਵਾਇਤਾਂ ਸ਼ੁਰੂ ਹੋ ਰਹੀਆਂ ਨੇ, ਉਹਦੇ ਵਿੱਚ ਸ਼ਾਇਦ ਹੋ ਸਕਦਾ ਹੈ ਫਾਰਮਲ ਕਿਸਮ ਦੀਆਂ ਰਿਲੀਜੀਅਸ ਜਿਹੜੀ ਸਕਸੈਸ਼ਨ ਸ਼ਾਇਦ ਆ ਜੇ। ਬਟ ਇਸ ਕਰਕੇ ਮੈਂ ਜਨਰਲ ਵਰਡ ਉਹ ਕੇਅਰਟੇਕਰ ਗੱਦੀ ਨਸ਼ੀਨ ਯੂਜ਼ ਕਰਦਾ, ਕਿਉਂਕਿ ਕੁਝ ਆਪਣੇ ਆਪ ਨੂੰ ਗੱਦੀ ਨਸ਼ੀਨ ਕਹਿੰਦੇ ਨੇ ਪਰ ਟੈਕਨੀਕਲੀ ਉਹ ਕੇਅਰਟੇਕਰ ਨੇ, ਹੈ ਨਾ, ਕਿਉਂਕਿ ਉਹ ਪ੍ਰਾਪਰਟੀ ਵਕਫ ਬੋਰਡ ਦੀ ਹੈ, ਵਕਫ ਬੋਰਡ ਉਹਨਾਂ ਨੂੰ ਕੇਅਰਟੇਕਰ ਹੀ ਕਹਿੰਦਾ ਹੈ ਨਾ, ਤੇ ਉਹ ਆਪਣੇ ਆਪ ਨੂੰ ਰਿਚੁਅਲੀ ਗੱਦੀ ਨਸ਼ੀਨ ਕਹਿੰਦੇ ਨੇ, ਵਕਫ ਬੋਰਡ ਉਹਨਾਂ ਨੂੰ ਕੇਅਰਟੇਕਰ ਕਹਿੰਦਾ ਹੈ। ਰਿਕਾਰਡ ਦੇ ਵਿੱਚ ਤੁਸੀਂ ਦੇਖੋ ਉਹਨੂੰ ਕੇਅਰਟੇਕਰ ਹੀ ਦਾ ਹੀ ਸ਼ਬਦ ਦਰਜ ਹੁੰਦਾ ਹੈ, ਇਸ ਕਰਕੇ ਉਹ ਇੰਟਰਚੇਂਜੇਬਲੀ ਮੈਂ ਯੂਜ਼ ਕਰਦਾ। ਮੰਡਾਲੀ ਦੀ ਹਾਲਾਂਕਿ ਇੱਕ ਚੀਜ਼ ਬੜੀ ਇੰਟਰਸਟਿੰਗ ਹੈ, ਜਿਹੜੀ ਤੁਸੀਂ ਜੈਂਡਰ ਫਲੂਇਡਿਟੀ ਦੀ ਗੱਲ ਕਰ ਰਹੇ ਸੀ, ਬਿਲਕੁਲ ਸਹੀ ਹੈ। ਉਹ ਜੈਂਡਰ ਫਲੂਇਡਿਟੀ ਸ਼ਾਇਦ ਉਹਨਾਂ ਦੀ ਜਿਹੜੀ ਸੇਕਰਡ ਐਸੋਸੀਏਸ਼ਨ ਵਿਦ ਨਾਥ ਤੇ ਭਗਤੀ ਉਦੋਂ ਤੋਂ ਡਿਰਾਈਵ ਸ਼ਾਇਦ ਹੁੰਦੀ ਹੋਈ ਵੀ ਦਿਸਦੀ ਹੈ, ਕਿਉਂਕਿ ਯੂ ਆਰ ਰਾਈਟ ਕਿ all of their Sufi saints have a very feminine articulation. In fact, that also perhaps also explain कि ਜਿਹੜੇ ਮੇਲ ਨੇ, ਹੈ ਨਾ, that also explains कि woman to become a caretaker to the shrine, because I think the feminine sensibility of the practice there is quite interesting, articulated, and therefore it becomes very natural for them to even have a woman caretaker, which is not true for other set of sacred spaces. ਜਿੱਥੇ ਕਿ ਕਰਦੀ ਹੈ, ਜਿਵੇਂ ਅਸੀਂ ਗੁਰਦੁਆਰੇ ਜਾਈਏ ਤਾਂ ਸਾਨੂੰ ਸਿੰਘ ਜਿਹੜੇ ਨੇ ਉਹ ਬਰਛੇ ਯਾਨੀ ਲੈ ਕੇ ਖੜੇ ਹੋਏ ਦਿਸਦੇ ਨੇ। ਇਟਸ ਵੈਰੀ ਮੈਸਕੁਲਿਨ ਆਰਟੀਕੂਲੇਸ਼ਨ ਆਫ ਸੇਕਰਡ ਸਪੇਸ ਇਨ ਇਟਸ, ਨਾ, ਤੇ as you see, ਜਦੋਂ ਮੈਂ ਇਹਨਾਂ ਸੂਫੀਆਂ ਦਰਗਾਹਾਂ ਤੇ ਗਿਆ ਮੰਡਾਲੀ, ਇੱਥੇ ਜਾ ਕੇ ਲੰਗਰ ਵੀ ਛਕਿਆ, ਤੇ ਮੈਨੂੰ ਦਿਖਿਆ ਕਿ ਔਰਤ ਜਿਹੜੀ ਹੈ ਉਹ she is the caretaker, she is the ritual specialist, and then you have a rest of the world around which, ਤੇ ਮੈਨੂੰ ਲੱਗਦਾ ਉਹਦੀ ਕੁਝ ਖਾਸ ਸੋਸ਼ਲ ਸੈਟਿੰਗ ਹੈ, ਸ਼ਾਇਦ ਉਹਨੂੰ ਵੀ ਉਹ ਆਰਟੀਕੂਲੇਟ ਕਰਦੀ ਹੈ। ਹਾਲਾਂਕਿ ਇਹ ਸੋਸ਼ੀਓਲੋਜਿਸਟ ਨੇ ਬਹੁਤ ਕੰਮ ਕੀਤਾ ਹੈ ਕਿ ਕਿਵੇਂ ਦਲਿਤ ਕਮਿਊਨਿਟੀਜ਼ ਦੇ ਵਿੱਚ ਜਿਹੜੀ ਨੋਸ਼ਨਸ ਆਫ ਜੈਂਡਰ ਬਹੁਤ ਡਿਫਰੈਂਟ ਹੁੰਦੇ ਨੇ, ਕਿਉਂਕਿ ਉੱਥੇ ਪਰਿਵਾਰ ਮੇਲ ਜਿਹੜਾ ਲੇਬਰ ਦਾ ਨੋਸ਼ਨ ਹੈ ਉਹ ਫੈਮਿਲੀ ਲੇਬਰ ਦਾ ਹੁੰਦਾ ਹੈ, ਜਿਵੇਂ ਵੂਮਨ ਆਲਸੋ ਗੋਜ਼ ਆਊਟ ਆਫ ਦਾ ਹਾਊਸ, works, and therefore very very different gender articulation dalit communities ਦੇ ਵਿੱਚ ਹੁੰਦੀ ਹੈ। ਸ਼ਾਇਦ ਉਹੀ articulation ਸਾਨੂੰ sacred shrines ਦੇ ਭਗਤੀ ਨਾਥ ਪੰਥ ਸ਼ਾਇਦ ਇੱਕ ਇੰਪੋਰਟੈਂਟ ਡਾਇਮੈਂਸ਼ਨ ਰਿਚੁਅਲ ਦਾ ਹੋ ਸਕਦਾ ਹੈ, ਬਟ ਐਕਚੁਅਲੀ ਉਹਦੀ ਰੀਅਲ ਜਿਹੜੀ ਉਹਦੇ ਵਿੱਚ ਵੀ ਸ਼ਾਇਦ ਐਮਬੈਡਡ ਦਿਸਦੀ ਹੈ। And therefore I thought that this becomes an interesting case study. Vis-a-vis who visits the shrine, as I already told you, the urban elite, literary elite perhaps might not be inclined, and this has been a tragedy of shrines since the early 20th century, ਕਿਉਂਕਿ ਸਭ ਤੋਂ ਪਹਿਲਾਂ ਦੂਰ ਹੋਣ ਵਾਲੇ ਦਰਗਾਹਾਂ ਤੋਂ ਮੁਸਲਿਮ elite, ਹਿੰਦੂ elite ਤੇ ਸਿੱਖ elite ਹੀ ਸੀਗੇ, ਜਿਨ੍ਹਾਂ ਨੇ ਐਸੋਸੀਏਸ਼ਨਸ ਆਪਣੇ ਤੋੜੇ ਜਾਂ ਵੱਖਰੇ ਹੋਏ। the rest followed, ਹੈ ਨਾ, the rest of the story follows। ਤੇ ਹਾਲਾਂਕਿ ਮੈਂ ਸਟਿਲ ਉਹ ਕਹਿ ਰਿਹਾ ਕਿ ਇਹ ਇੱਕ ਖਾਸ ਇੰਟੈਲੈਕਚੁਅਲ elite ਤੱਕ ground reality, I would say the rural elite we do see their presence in sacred shrines. In fact, ਦਾਨ ਦੇਣ ਵਾਲਿਆਂ ਦੇ ਵਿੱਚ, ਡੋਨੇਸ਼ਨ ਦੇਣ ਵਾਲਿਆਂ ਦੇ ਵਿੱਚ ਤੁਹਾਨੂੰ ਰੂਰਲ ਐਲੀਟਸ ਵੀ ਦਿਸਦੇ ਨੇ। ਉਹ ਇੰਟਰਸਟਿੰਗ ਹੈ ਨਾ ਕਿ ਉਹ ਜਿਵੇਂ ਮੰਦਰਾਂ ਦੇ ਵਿੱਚ ਹੁੰਦਾ, ਗੁਰਦੁਆਰਿਆਂ 'ਚ ਹੁੰਦਾ, ਡੋਨੇਸ਼ਨ ਦੇਣ ਵਾਲਿਆਂ ਦੀ ਲਿਸਟ ਲੱਗ ਜਾਂਦੀ ਹੈ, ਪਲਾਕ ਲੱਗ ਜਾਂਦਾ ਹੈ, ਇਨਸਕ੍ਰਿਪਸ਼ਨ ਲੱਗ ਜਾਂਦੀ ਹੈ। ਯੂ ਡੂ ਕਮ ਅਕ੍ਰੋਸ ਸਮ ਆਫ ਥੀਸ ਪ੍ਰੈਕਟਿਸ ਈਵਨ ਇਨ ਸੇਕਰਡ ਸੂਫੀ ਸ਼ਰਾਈਨਸ, ਤੇ ਉਹ ਤੋਂ ਤੁਹਾਨੂੰ ਹਿਸਾਬ ਹੋ ਜਾਂਦਾ। ਇਨਫੈਕਟ ਜਦੋਂ ਮੈਂ ਇਹ ਕੰਮ ਕਰ ਰਿਹਾ ਸੀ, ਯੂ ਸੀ, in an effort to reconstruct the reality of these spaces, I had to confront myself with new set of sources ਜਿਹੜੇ ਕਿ conventionally ਨਹੀਂ ਵੀ use ਕੀਤੇ ਜਾਂਦੇ ਸੀ। So for me, every bit of information was, ਜਿਹਨੂੰ ਕਹਿੰਦੇ ਆ, important। ਉਹਦੇ ਤੋਂ ਹੀ ਇਹ ਸਾਰੀ ਕਹਾਣੀਆਂ reconstruct ਹੋ ਕੇ ਇੱਕ narrative ਮੈਂ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਰ ਮੇਰਾ ਵੀ ਇੱਕ ਕੁਐਸਚਨ ਹੈ ਜੀ। ਜੀ ਜ਼ਰੂਰ। yes।
ਸੋ ਪਿਛਲੇ ਕੁਝ ਸਾਲਾਂ ਤੋਂ ਪੰਜਾਬ ਦੇ ਸੰਦਰਭ ਵਿੱਚ ਇਹੋ ਜਿਹਾ ਕੰਮ ਆਇਆ ਕਿ ਜਿਹੜਾ ਪ੍ਰੀ ਬ੍ਰਿਟਿਸ਼ ਪੰਜਾਬ, ਤੇ ਜੇ ਤੁਸੀਂ ਉਹਦੇ ਕਲਚਰਸ ਤੇ ਨਜ਼ਰ ਮਾਰੋ, ਉਹਦੇ ਸੱਭਿਆਚਾਰ, ਜੀਵਨ ਜਾਤ, ਜਿਵੇਂ ਆਪਾਂ ਅੱਜ ਵੀ ਗੱਲਬਾਤ ਕੀਤੀ, ਤੇ ਉਹਦੇ ਤੇ ਹਾਲਾਂਕਿ ਆਪਾਂ ਤਾਂ ਪੋਸਟ ਪਾਰਟੀਸ਼ਨ ਦੇ ਕੰਟੈਕਸਟ ਕੀਤੀ ਹੈ, ਤੇ ਉਦੋਂ ਬਹੁਤ ਸਾਰੀ ਫਲੂਇਡਿਟੀ ਹੈ ਉਸ ਪੰਜਾਬ 'ਚ, ਰਿਲੀਜੀਅਸ ਆਇਡੈਂਟੀਟੀਜ਼ ਦੇ ਲੈਵਲ ਤੇ, ਰਿਚੁਅਲਸ ਦੇ ਲੈਵਲ ਤੇ ਬਹੁਤ ਸਾਰਾ ਫਲਕਸ ਚੱਲੀ ਜਾਂਦਾ। ਤੇ ਇਹ ਸਾਰੀ ਜਿਹੜੀ ਆਇਡੈਂਟੀਟੀ ਫਾਰਮੇਸ਼ਨ ਹੋਈ ਹੈ ਪ੍ਰਾਇਮਰੀਲੀ ਬ੍ਰਿਟਿਸ਼ ਇੰਟਰਵੈਂਸ਼ਨ ਦਾ ਕੌਨਸੀਕੁਐਂਸ ਹੈਗਾ, ਤੇ ਅਦਰਵਾਈਜ਼ ਸ਼ਾਇਦ ਨਹੀਂ ਸੀਗੀ। ਹੁਣ ਜਿਸ ਤਰ੍ਹਾਂ ਇਹ ਆਰਗੂਮੈਂਟ ਕੰਸਟਰਕਟ ਕੀਤਾ ਜਾਂਦਾ ਹੈ, ਉਹਦੇ 'ਚ ਤੁਹਾਡਾ ਜਿਹੜਾ ਐਕਸਪੀਰੀਅੰਸ ਰਿਹਾ ਹੈ, ਮਤਲਬ ਸੂਫੀ ਸ਼ਰਾਈਨਸ ਦੀ ਜਿਹੜੀ ਸਟੱਡੀ ਹੈ ਥਰੂ ਡਿਊਰਿੰਗ ਦ ਕਲੋਨੀਅਲ ਟਾਈਮਸ ਐਂਡ ਪੋਸਟ ਕਲੋਨੀਅਲ ਟਾਈਮਸ, ਮਤਲਬ ਕਿ ਜਿਹੜੀ ਮਾਡਰਨ ਜ਼ਿੰਦਗੀ ਦੇ ਕੰਟੈਕਸਟ ਵਿੱਚ ਆਪਣੀ ਮਾਡਰਨ ਰਾਈਟਸ ਦੀ ਅੰਡਰਸਟੈਂਡਿੰਗ ਹੈ, ਸਿਵਲ ਰਾਈਟਸ ਦੀ ਅੰਡਰਸਟੈਂਡਿੰਗ ਹੈ, ਡੈਮੋਕ੍ਰੈਟਿਕ ਰਾਈਟਸ ਦੀ ਅੰਡਰਸਟੈਂਡਿੰਗ ਹੈਗੀ ਹੈ, ਕਿ ਉਹ ਫਲੂਇਡਿਟੀ 'ਚ ਉਹ ਸਾਰੀਆਂ ਸੈਂਸਿਬਿਲਿਟੀਜ਼ ਹੈਗੀਆਂ ਨੇ, ਕਿ ਉਹ ਇੱਕ ਹੋਰ ਤਰ੍ਹਾਂ ਦੀ ਫਲੂਇਡਿਟੀ ਹੈ ਅੱਜ ਦੇ ਸਮਿਆਂ ਦੇ ਸੰਦਰਭ ਵਿੱਚ। ਜਿਵੇਂ ਅਸੀਂ ਜ਼ਿੰਦਗੀ ਨੂੰ, ਇੱਕ ਇਨਸਾਨ ਅੱਜ ਸਮਝਦਾ ਹੈ ਆਪਣੇ ਰਾਈਟਸ ਨੂੰ, ਆਪਣੇ ਫਰੀਡਮ ਨੂੰ, ਜਾਂ ਆਪਣੀ ਸੈਲਫ ਦੀ ਹੋਣੀ ਨੂੰ ਘੜਨਾ ਚਾਹੁੰਦਾ ਹੈ, ਜਿਵੇਂ, ਤੇ ਜਿਹੇ ਜਿਹੀਆਂ ਹਾਲਤਾਂ 'ਚ ਉਹ ਆਪਣੇ ਆਪ ਨੂੰ ਮੌਜੂਦ ਸਮਝਦਾ, ਮਤਲਬ ਕਿਉਂਕਿ ਫਲੂਇਡਿਟੀ ਤਾਂ ਹੈਗੀ ਹੈ, ਉਹ ਆਪਾਂ ਨੂੰ ਸਾਰਿਆਂ ਨੂੰ ਦਿਖਦੀ ਹੈ ਸਾਰੀ, ਮਤਲਬ ਇਟ ਇਜ਼ ਦੇਅਰ ਆਲਸੋ। ਪਰ ਕੀ ਉਹ ਜਿਹੜੀਆਂ ਨਵੀਂ ਜ਼ਿੰਦਗੀ ਦੀਆਂ ਜਿਹੜੇ ਸਰੂਪ ਪੈਦਾ ਹੋਏ ਨੇ ਪਿਛਲੇ 200-300 ਸਾਲਾਂ 'ਚ, ਕੀ ਉੱਥੇ ਉਹੇ ਜੇ ਜੈਂਡਰ ਫਲੂਇਡਿਟੀ ਵੀ ਦੇਖੋ ਕਿੰਨੀ ਕਲੀਅਰ ਹੈ, ਉੱਥੇ ਸਾਰਾ ਕੁਝ ਦਿਖਦਾ ਹੈ। ਪਰ ਇਹ ਮਾਡਰਨ ਜਿਹੜੀ ਸਿਵਲ ਰਾਈਟਸ ਨੇ, ਡੈਮੋਕ੍ਰੈਟਿਕ ਰਾਈਟਸ ਨੇ, ਬੰਦੇ ਦਾ ਜਿਹੜਾ ਮਾਡਰਨ ਸੈਲਫ ਹੈ ਜਾਂ ਮਾਡਰਨ ਇਮੋਸ਼ਨਲ ਸਾਈਕਿਕ ਮੇਕਅਪ ਹੈ, ਕੀ ਉਹਦੇ 'ਚ ਉਹਦਾ ਕੁਛ ਇਹਦਾ ਰਿਸ਼ਤਾ ਹੈਗਾ, ਜਾਂ ਉਹਨੂੰ ਇਹ ਰਿਸਪੌਂਡ ਕਰ ਸਕਦੀ ਹੈ ਫਲੂਇਡਿਟੀ, ਇਹ ਫਲਕਸ ਜਿਹਨੂੰ ਅਸੀਂ ਇਨਵੋਕ ਕਰ ਰਹੇ ਹਾਂ ਅੱਜ ਦੇ ਸਮਿਆਂ ਦੇ ਐਟਮਿਜ਼ਮ ਹੈ, ਜਿਹੜਾ ਇੰਡੀਵਿਜੂਅਲ ਐਟਮਿਜ਼ਮ ਹੈ, ਉਹਦੇ ਨਾਲ ਲੜਨ ਲਈ? ਕੀ ਇਹਦੀਆਂ ਕੁਝ ਲਿਮਿਟੇਸ਼ਨਸ ਹੋ ਸਕਦੀਆਂ ਨੇ? ਆਪਾਂ ਇਹਨੂੰ ਬਲਾਈਂਡਲੀ ਇਨਵੋਕ ਨਹੀਂ ਕਰ ਸਕਦੇ। ਦੇਰ ਵਰ ਹਾਇਰਾਰਕੀਜ਼, ਦੇਰ ਵਰ exclusionary spaces, there were boundaries, there were the inside and the outside. It was not all rosy. ਇਸ ਸੰਦਰਭ 'ਚ ਤੁਸੀਂ ਆਪਣੀ ਸਟੱਡੀ ਨੂੰ ਕਿਵੇਂ ਦੇਖਦੇ ਹੋ? ਇੱਕ ਕੰਪਲੈਕਸ ਸਵਾਲ ਹੈ, ਇਹਦੇ ਵਿੱਚ ਮੈਨੂੰ 2-3 ਸਵਾਲ ਮੈਨੂੰ ਦਿਸ ਰਹੇ ਨੇ। ਇੱਕ ਤਾਂ ਤੁਸੀਂ ਇੱਕ ਮਾਡਰਨ ਸੈਂਸਿਬਿਲਿਟੀ ਦੀ ਗੱਲ ਕਰ ਰਹੇ ਹੋ, ਇੱਕ ਮੇਰਾ ਖਿਆਲ ਤੁਸੀਂ ਗੱਲ ਕਰ ਰਹੇ ਹੋ ਕਿ ਕੀ ਅਸੀਂ ਇਹਨੂੰ ਜਦੋਂ ਸੇਕਰਡ ਐਕਸਪ੍ਰੈਸ਼ਨ ਦੇ ਤੌਰ ਤੇ ਦੇਖੀਏ, ਪਾਰਟਿਕੂਲਰਲੀ ਸੂਫੀ ਸੇਂਟ ਸ਼ਰਾਈਨਸ ਦੇ, can we think them as an alternative so-called secular expression? And the third, I think, is your question about whether or not these sacred spaces have the depth to be able to respond to changing realities. मतलब मैं शायद लास्ट वाले सवाल तो शुरू करदा कि I believe reality is always changing. There is no one fixed reality that we live in. In fact, if you look at the reality of Punjab post the 1995, post 1990s, is a very different reality from the period of late 70s and 80s, and very different in the period before the 80s. So reality ta uda hi change ho rahi hai. In fact, and that is the reason that you see these sacred spaces also fundamentally change and are able to adapt to these changes. The reason मतलब एक गल मैं इस करके कह रहे हैं, खास तौर पर सूफी सेंट श्राइन्स ਨੂੰ ਸੰਦਰਭ ਦੇ ਵਿੱਚ ਰੱਖਦੇ ਆ, because we need to understand that ਜਿਹੜੀ ਸਪੇਸਿਸ ਵੈਲ ਡਿਫਾਈਨਡ ਹੁੰਦੀਆਂ ਨੇ, ਯਾਨੀ ਕਿ ਜਿਵੇਂ ਅਸੀਂ ਸਨਾਤਨ ਧਰਮ ਕਹਿ ਲਈਏ ਮਾਡਰਨ ਸੈਂਸ ਦੇ ਵਿੱਚ, ਜਾਂ ਗੁਰਦੁਆਰਾ ਕਹਿ ਲਈਏ ਜਿਹੜੇ ਕਿ ਡੋਮੀਨੈਂਟ ਖਾਲਸਾ ਸੈਂਸ ਦੇ ਵਿੱਚ, they are very clearly defined, modern clearly defined spaces. The potential of change there is much less than potential of change in spaces which are outside of these formal boundaries, outside of these formal affiliatory boundaries. ਇਹਦੇ ਕਰਕੇ ਭਾਵੇਂ ਉਹ ਸ਼ਬਦ ਜਿਹੜਾ ਹੈ ਨਾ ਸੀ ਮਾੜੇ ਹੁੰਦੇ ਨੇ, but for me dera is a very interesting important category. Now deras can also be orthodox. I think Professor Gurmukh ਨੇ ਵੀ ਗੱਲ ਪਹਿਲਾਂ ਕਹੀ ਸੀ, ਡੇਰਾਸ ਕੈਨ ਆਲਸੋ ਬੀ ਆਰਥੋਡਾਕਸ, ਹੈ ਨਾ, ਕਿ ਰਿਲੀਜੀਅਸ ਸਪੇਸਿਸ ਨੂੰ ਜ਼ਰੂਰੀ ਨਹੀਂ ਹੈ ਕਿ ਤੁਸੀਂ ਸਿਰਫ ਇਗੈਲਿਟੇਰੀਅਨਿਜ਼ਮ ਦੇ ਹੀ ਐਂਗਲ ਤੋਂ ਦੇਖੋ।
But then, when you look at the larger reality, I would want to place Dera as a category within the larger dynamics of power and identities. ਉਹਦੇ ਵਿੱਚ ਫਿਰ ਡੇਰਾ ਜਿਹੜਾ ਹੈ ਨਾ ਸਾਨੂੰ ਉਹ ਇੱਕ fluid space ਦੇ ਤੌਰ ਤੇ ਦਿਸਦਾ ਹੈ as compared to the broader dynamics. But Radha Swami Dera ਉਹਨਾਂ ਹੀ otherwise technically speaking orthodox ho sakta in terms of the practice, even if they may seem popular as a Khalsa oriented Sikh practice. But then the question nevertheless is, what does Dera as a category represent? And I believe I would classify Sufi saint shrines and other so-called popular Deras, not necessarily the major Deras, not the notorious ones, because we do have actually a large number of interesting Deras. There may not be, all Deras are not bad, therefore. But Dera as a space of negotiation, Dera as a space of absorption, Dera as a malleable space which is open to change, shift, reimagination. Actually, Dera therefore becomes the important space, because you should know that we all know that Sikh tradition, before it became institutionalized as a religious practice, could have actually been classified as Dera. In fact, the fact that Dera Baba Nanak is Dera also indicates towards the sense of fluidity that early Sikh practice would have been in terms of imagination. It's actually once it assumes a particular form, that it becomes different from what its early tradition could have been. But Dera, and therefore I say, for me, Sufi shrines are much akin to, therefore, Deras. Their ability to absorb change, their ability to absorb, to refashion themselves, is therefore far vibrant as compared to other formal religious traditions, both between Hinduism, Islam, and Sikhism. And therefore, irrespective of the fact that we may think of the dominant expression of identity as the political norm, because remember, these are political norms, and therefore when you talk about Punjab, you but can't help imagining the dominant norm in the Indian Punjab, this dominant Sikh norm. And when you look at Pakistan Punjab, you can't but help imagining the dominant Muslim form. But then within these Sikhs and Muslim form, there exist on the local popular level diverse kind of norms which are negotiated by lived realities. So irrespective of the fact that we may look at modern sensibilities in terms of articulation of global identities or language politics or nation-state politics, of ideals of citizenship, of equality, of all kinds of things, Deras may still represent an alternative reality, a fluidity and possibility of reimagination, and a critical space, as I would say. But as I'm saying, I don't see them there necessarily as romantic spaces. I don't see themselves as ideal, secularized spaces. I see them as process. I see them adapting to change. And therefore, I don't necessarily separate Gurdwara, temple, and Deras in a particular religious complex, because I would say all ills of temples might also be there in Dera, and all ills of a Gurdwara might also be in a temple. So ills don't define religious spaces. I think what defines religious spaces when you're talking about, I think this particular question was also raised by Professor Gurmukh Singh, because Mandhali has been known for all bad reasons also. I know it has been known for all bad reasons also. But nevertheless, all religious spaces are known for all kinds of bad reasons. And we can keep counting on those bad reasons. But then what defines what you call popular spaces is their sense of fluidity, is their sense of adaptability. That is what it defines. And therefore, these are fascinating spaces for me. I think I don't know if I was able to respond to you, because yours was a complex question. But then that's the way I could have done it. So I think we have come towards the end of this discussion, and I would now like to propose the formal vote of thanks. Thank you, Professor Snehi. Professor Snehi जी ने बहुत ही खूबसूरत ਅਤੇ डिटेल ढंग ਨਾਲ ਆਪਣੀ ਸੂਫੀ ਸ਼ਰਾਈਨਸ ਦੀ ਸੋਸ਼ਲ ਅਤੇ ਕਲਚਰਲ ਹਿਸਟਰੀ ਵਿੱਚ ਆਈਆਂ ਤਬਦੀਲੀਆਂ ਬਾਰੇ ਗੱਲ ਰੱਖੀ।
ਤੇ ਉਹਨਾਂ ਦੀ ਗੱਲਬਾਤ ਚੋਂ ਇੱਕ ਗੱਲ ਬਹੁਤ ਹੀ ਵਿਸ਼ੇਸ਼ ਰੂਪ ਵਿੱਚ ਸਾਡੇ ਸਾਰਿਆਂ ਦੇ ਸਾਹਮਣੇ ਆਈ ਹੈ ਕਿ ਹਰ ਇੱਕ ਸਮਾਜ ਵਿੱਚ ਕੁਝ ਅਜਿਹੀਆਂ ਸਪੇਸਿਸ ਹੁੰਦੀਆਂ ਨੇ ਜੋ ਕਿ ਬਹੁਤ ਹੀ ਫਲੂਇਡ ਰਹਿੰਦੀਆਂ ਨੇ, ਜੋ ਕਿ ਫਾਰਮਲ ਸਟਰਕਚਰਸ ਤੇ ਫਾਰਮਲ ਡੈਫੀਨੇਸ਼ਨਸ ਤੋਂ ਬਾਹਰ ਹੁੰਦੀਆਂ ਨੇ, ਤੇ ਉਹ ਸਮਾਜ ਦਾ ਜਿਹੜਾ ਇਤਿਹਾਸ ਵਿੱਚ ਵਾਹਾ ਹੈ ਉਹ ਉਹਨਾਂ ਫਲੂਇਡ ਸਪੇਸਿਸ ਦੁਆਰਾ ਹੀ ਨਿਰਧਾਰਿਤ ਕੀਤਾ ਜਾਂਦਾ ਹੈ ਇਨਵੇਰੀਏਬਲੀ। ਤੇ ਜੇ ਕਿਸੇ ਵੀ ਸਮਾਜ ਨੇ ਇੱਕ ਬਿਹਤਰ ਫਿਊਚਰ ਵੱਲ ਜਾਣਾ ਹੈ ਤਾਂ ਉਹਨਾਂ ਨੂੰ ਆਪਣੀ ਇਹਨਾਂ ਸਾਰੀਆਂ ਸਪੇਸਿਸ ਦਾ ਜੋ ਕਿ ਫਲੂਇਡ ਨੇ, ਫਲੈਕਸੀਬਲ ਨੇ, ਤੇ ਜਿੱਥੇ ਨੈਗੋਸੀਏਸ਼ਨ ਦੀ ਸਪੇਸ ਰਹਿੰਦੀ ਹੈ, ਜਿੱਥੇ ਗੱਲਬਾਤ ਦੀ ਸਪੇਸ ਰਹਿੰਦੀ ਹੈ, ਜਿੱਥੇ ਡਾਇਲੌਗ ਦੀ ਸਪੇਸ ਰਹਿੰਦੀ ਹੈ, ਉਹਨਾਂ ਨੂੰ ਜੀਵੰਤ ਰੱਖਣਾ ਚਾਹੀਦਾ ਹੈ। So I think that this lecture has been an engrossing take on the recent Sufi shrines. So I would thank Professor Snehi for taking his time out and to be with us and for sharing his research and thought with us. I would also like to thank Professor Gurmukh, Director, Center for Diaspora Studies, who is always a great support in organizing such functions. And finally, I would like to thank all our viewers whose enthusiasm and support keeps us running.